स्वागत। मैं हरजिंदर सिंह रंधावा, तुम देख रहे हो पंजाब टैलीविजन और मेरे नाल ने सरदार बलकार सिंह पंजाबी यूनिवर्सिटी पटियाला तो, और इन्हां दे नाल ने सरदार तरलोचन सिंह साबका मैंबर पार्लीमेंट साबका चेयरमैन घट गिणती कमीशन भारत सरकार। मैं दोनों नूं जी आया आखदा जी। सत श्री अकाल नवा जी, सत श्री अकाल बड़े चिर बाद दर्शन सत हो रहे, करा रहे लोगों दे, श्री मेहरबानी। अकाल जी। इलेक्शन दी धूड़ बह गई है और इलेक्शन के दौरान लगभग चोन तो 2 दिन पहला देश के प्रधानमंत्री के घरों दो बड़िया फोटो नशर होंदिया ने, वीडियोज आउंदिया ने, जिदे च सिख मसलियां नूं उभारिया गया। मैनू इंज लगदा सी इलेक्शन लंघ जू, धूड़ बह जू, गल आई गई हो जू, पर अज एक खबर है मेरे को। मैं सरदार तरलोचन सिंह नाल भी जिक्र नहीं किया, ये एक दीन धर्म की गल है कि मैं थोड़े ना जरूर जिक्र कर रहा कि मैं बिल्कुल एदा जिक्र सरदार तरलोचन सिंह नहीं किया, रादर मैं इनू कन्फर्म किया। सरदार मनजिंदर सिंह सिरसा जिहड़े के साबका प्रधान ने दिल्ली सिख गुरद्वारा प्रबंधक कमेटी दे, उन्हां कोलों कि सिख मामलिया ते गल अगे वध रही है, तो मैनू ये खबर ये सूचना मिली है कि सिख कैदियों नूं रिहा करन दी प्रक्रिया अगे वधी है। भाई बलवंत सिंह राजोवाणा ते गुरदीप सिंह खहरा, भाई गुरदीप सिंह खहरा जिहड़े कर्नाटक च बंद ने, इस तो अलावा दविंदरपाल सिंह भुल्लर दा मामला जिहड़ी दिल्ली सरकार आ उहदी इक उपचीदकियां करके फसिया नहीं, ते इन्हां दी रिहाई लई गल अगे वधी हुई है, ये कित्थों तक जायज़ आ, किवें अगे वधूगी, इहदे उत्ते गल करनी है। जम्मू कश्मीर दे विच सिख मामलिया च जिथे भाषा का मामला पंजाबी का, जिथे उत्थे विधानसभा सीटां च रिजर्वेशन दी जां सिखां नूं अगे वधाउण दी गल आ, ते सिखां नूं कश्मीरी पंडितां वांग कुछ सहूलतां मिलण, ते बाकी गुरु घर जिहड़े बाकी स्टेटां दे विच कित्थे परेशानियां च ने, उहनां नाल संबंधित फैसलियां दी गल, जदों इह मैनूं सूचना मिलदी आ। हुण इह बड़ा दिलचस्प वर्तारा है कि जेकर केंद्र दी सत्ता सिखां दे नाल सुहिरदता नाल अगे वधना चाहुंदी है, मन लो आपां इत्थे दोवां मेहमानां तों गल पुछणी है। मैं सरदार बलकार सिंह वाला जाणा चाहुंदा, भाई बलवंत सिंह राजोआणा एक वड्डे केस दे विच अंदर ने, जिन्हां नूं फांसी होई सी, बहुत बवाल होया, बादल साहब की गवर्नमेंट सी, फांसी आखिरी मूवमेंट ते रोक ली गई, वो सवाल भी वड्डे होए। हुण दो वारी पिछलियां दो इलेक्शन च भाई बलवंत सिंह राजोआणा अकाली दल नूं सपोर्ट कर चुके हैं, और अज दे दिन च जे रिहा होंदे आ, जिहड़ी पिछे गल चलदी रही, जिवें भाई रणजीत सिंह नूं किसे वेले जेल दे विचों जथेदार थापता गया सी, कि अकाली सफां दे विच इस तरह की घुसर मुसर भी छिड़ूगी, कि जे ये रिहाइयां हो जांदियां तां इन्हां सिंघां नूं एडजस्ट किवें कीता जाऊ, खास तौर पर राजोआणा जिहड़े उन्हां नूं सपोर्टिव सिस्टम वजों, सपोर्ट सिस्टम वजों साथ दिंदे रहे। मैं प्रोफेसर बलकार सिंह तों पुछणा, वैसे मैं सरदार तरलोचन सिंह हुणां तों वी इह गल जाननी है कि जदों सिखां नाल जिहड़े काफी वड्डा जथा सी प्रधानमंत्री दे घर दे विच, उह मीटिंग च शामिल सी, उत्थे की गल्लां होईयां, अंदर बार जिहड़ियां बाहर आईयां उह तां होईयां ही, अंदर बार सरकार दी भावना की आ, प्रधानमंत्री सिखां नूं लै के सिर्फ विखावा कर रहे आ जां उहनां दे दिल च सिखां लई कुछ हैगा, ते सिख इहनूं इस चीज़ नूं किवें लै रहे आ, इह वड्डा सवाल आ। प्रोफेसर बलकार सिंह, सिख बंदियां दी रिहाई, सिखां दी चरोकणी मंग आ, जे इह पूरी हुंदी आ, टकराअ घटणगे केंद्र दी सत्ता और सिखां दे विच जिहड़ी अक्सर इक बेगानगी दी भावना मुकदी इहदे नाल? देखो रंधावा साहब, तुहाडा बहुत सवाल ठीक है। सिखां दे जिहड़े कैदियां दी रिहाई दा 1984 तों मगरों लगातार चलदा रहा साडा, असीं मतलब उहदे बारे करदे रहे, जदों भी होएगा इह वेलकम है, सानूं इस 'ते बड़ी खुशी होएगी। असल विच गल इह है कि लगातार इह गल चलदी रही कि पंजाब स्पैसिफिक जिहड़ी पॉलिटिक्स है उहदे करके मतलब वर्ल्ड ओवर सिखां नूं की भुगतना पिया, हिंदुस्तान दे विच रहिण वाले सिखां नूं की भुगतना पिया। पंजाब तीन ने ना, एक मतलब पंजाब जिहड़ा है अंबाले तक है, दूजा हिंदुस्तान च है, तीजा बाहर है। हुण इह है कि असीं इह देखणा है कि पंजाब दीआं कीतीआं दूजे ना भुगतण, कोशिश इह सीगी। चलो इस वेले होया कि जिहड़ी हुण इस वेले मतलब मैनूं बड़ी खुशी है कि मैं बड़ी देर तो इह कह रिहा सी भी जे साडे नाल कोई नहीं लड़ना चाहुंदा तां असीं सानूं उहदे नाल लड़न दी कोशिश नहीं करनी चाहीदी, क्योंकि कनफलिक्ट जिहड़ा है ना, कनफलिक्ट रेजोल्यूशन वास्ते जे किसी को मैथडोलॉजी है तो सिख धर्म को, असी जो सरबत के पले ते जाने हाँ, जो असी सारे की खैर मंगते हाँ, जो असी मतलब
ਚੜ੍ਹਦੀ ਕਲਾ ਦੀ ਗੱਲ ਕਰਦੇ ਆ ਸਾਰਿਆਂ ਦੀ, ਉਦੋਂ ਉਹਦੇ ਮਗਰ ਇਹ ਹੁੰਦਾ ਹੈ ਕਿ ਅਸੀਂ ਕਿਸੇ ਕਨਫਲਿਕਸ਼ਨ 'ਚ ਪੈਣਾ ਨਹੀਂ ਚਾਹੁੰਦੇ, ਪਰ ਸਿਆਸਤ ਵਾਸਤੇ ਕਨਫਲਿਕਟ 'ਚ ਪੈਣਾ ਪੈ ਗਿਆ। ਇੱਕ ਤਾਂ ਕਨਫਲਿਕਸ਼ਨ ਸਾਡਾ ਸੀਗਾ ਮਿਸਲਾਂ ਵੇਲੇ, ਉਹ ਸਾਡੇ ਗੱਲ ਪਿਆ ਸੀ, ਇੱਕ ਕਨਫਲਿਕਟ ਆ ਗਿਆ ਆਜ਼ਾਦ ਭਾਰਤ ਵਿੱਚ, ਉਹ ਅਸੀਂ ਆਪ ਸੇੜ ਲਿਆ, ਪੰਜਾਬ ਛੋਟਾ ਕਰਨ ਦਾ, ਦੂਜਾ ਕਰਨ ਦਾ, ਚਲੋ ਉਹ ਕਰ ਲਿਆ, ਸਿਆਸਤਦਾਨਾਂ ਨੇ ਕੀਤਾ, ਮੇਰਾ ਉਹਦਾ ਕੋਈ ਤਲਕ ਨਹੀਂ ਹੈ। ਪਰ ਉਹਦੇ ਵਿੱਚੋਂ ਜਿਹੜੀ ਸਫਰਿੰਗ ਨਿਕਲੀ, ਉਹ ਸਫਰਿੰਗ ਨੂੰ ਰਿਲੀਫ ਮਿਲੇ ਤੇ ਮਤਲਬ ਅੱਛੀ ਗੱਲ ਹੈ। ਹੁਣ ਮੈਨੂੰ ਲੱਗਦਾ ਸੀ ਕਿ ਇਸ ਵੇਲੇ ਨਾ RSS ਨਾ ਭਾਜਪਾ ਸਿੱਖਾਂ ਨਾਲ ਲੜਨਾ ਨਹੀਂ ਚਾਹੁੰਦੀ, ਤੇ ਉਹਦੇ ਵਾਸਤੇ ਸਿੱਖਾਂ ਨੂੰ ਤੇ ਇੱਕ ਕਦਮ ਅੱਗੇ ਵਧਾਉਣਾ ਚਾਹੀਦਾ ਕਿ ਜੇ ਤੁਸੀਂ ਨਹੀਂ ਲੜਨਾ ਚਾਹੁੰਦੇ ਤਾਂ ਬਿਲਕੁਲ ਹੀ ਲੜਨਾ ਚਾਹੁੰਦੇ, ਸਾਨੂੰ ਸਾਡਾ ਧਰਮ ਅੱਗੇ ਨਹੀਂ ਦਿੰਦਾ ਲੜਨ ਦੀ। ਅਸੀਂ ਮਤਲਬ ਸਿਆਸਤ ਦੇ ਵਿੱਚ ਦੇ ਪੈਰੋਂ ਜਿਹੜੀਆਂ ਨਿਕਲੀਆਂ ਹੋਈਆਂ ਲੜਾਈਆਂ ਨੇ ਉਹਨਾਂ ਦਾ ਸਿਆਸੀ ਲੈਵਲ ਤੇ ਹੱਲ ਕੱਢੋ, ਮਤਲਬ ਉਹਨਾਂ ਨੂੰ ਧਰਮ ਦੇ ਲੈਵਲ ਤੇ ਹੱਲ ਨਾ ਕੱਢੋ। ਅਸੀਂ ਸਮਝਦੇ ਹਾਂ ਕਿ ਸਾਨੂੰ ਸਿੱਖ ਦੇ ਤੌਰ ਤੇ ਸਾਡਾ ਕਿਸੇ ਨਾਲ ਕੋਈ ਕਨਫਲਿਕਟ ਨਹੀਂ ਹੈ, ਪਰ ਸਾਡਾ ਸਿੱਖ ਸਿਆਸਤਦਾਨ ਦੇ ਤੌਰ ਤੇ ਕਨਫਲਿਕਟ ਹੈਗੇ ਨੇ। ਮੈਂ ਸਿੱਖ ਸਿਆਸਤਦਾਨ ਨਹੀਂ ਹਾਂ, ਪਰ ਮੈਂ ਸਿੱਖ ਹਾਂ, ਹਾਲਾਂਕਿ ਸਾਰੇ ਸਿੱਖ ਸਿਆਸਤਦਾਨ ਜਿਹੜੇ ਉਹ ਵੀ ਮੇਰੇ ਹੀ ਨੇ, ਜਿਹੜੇ ਮਤਲਬ ਵਿਗੜੇ ਹੋਏ ਨੇ ਸਿੱਖ ਸਿਆਸਤ ਦੀ, ਵਿਗੜੀ ਹੋਈ ਸਿਆਸਤ ਦੀ, ਉਹ ਵੀ ਮੇਰੇ ਹੀ ਨੇ। ਮੈਂ ਉਹਨਾਂ ਦੀ ਜ਼ਿੰਮੇਵਾਰੀ ਵੀ ਲੈਣਾ, ਔਰ ਪਰ ਮੈਂ ਇਹ ਚਾਹੁੰਦਾ ਕਿ ਜਦੋਂ ਕਿਤੇ ਉਹ ਕਨਫਲਿਕਟ ਮੁੱਕਣ ਵਾਲੇ ਪਾਸੇ ਨੂੰ ਤੁਰਦਾ ਹੈ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਅਤੇ ਜਿਹੜੀ ਤੁਸੀਂ ਰਾਜਵਾਣੇ ਦੇ ਹਵਾਲੇ ਨਾਲ ਗੱਲ ਕੀਤੀ ਹੈ, ਇਹ ਮੇਰੇ ਵਾਸਤੇ ਤਾਂ ਬਹੁਤ ਅੱਛੀ ਖਬਰ ਹੈ, ਮੈਂ ਤਾਂ ਵੈਲਕਮ ਕਰਦਾ ਇਹਨੂੰ। ਜੀ ਜੀ ਪ੍ਰੋਫੈਸਰ ਸਾਹਿਬ, ਮੈਂ ਇਹ ਸਵਾਲ ਅੱਗੇ ਤੁਹਾਡੇ ਵੱਲ ਦੂਜੇ ਰਾਊਂਡ 'ਚ ਵਧਾਉਂਦਾ ਹੈ। ਮੇਰੇ ਨਾਲ ਸਰਦਾਰ ਤਰਲੋਚਨ ਸਿੰਘ ਨੇ, ਤਾ ਉਮਰ ਇਹਨਾਂ ਨੇ ਪੋਲਿਟਿਕਸ ਕੀਤੀ, ਵੱਡੇ ਅਹੁਦਿਆਂ 'ਤੇ ਰਹੇ ਆ। ਸਰਦਾਰ ਸਾਹਿਬ, ਸੱਤਾ ਦੇ ਨਾਲ ਤੁਹਾਡੀ ਸਾਂਝ ਬੜੀ ਪੀੜ੍ਹੀ ਰਹੀ ਆ, ਗੂੜੀ ਰਹੀ ਆ, ਤੁਹਾਡੇ 'ਤੇ ਇਲਜ਼ਾਮ ਵੀ ਇਹੀ ਆਉਂਦਾ ਕਿ ਤੁਸੀਂ ਸੱਤਾ ਦੇ ਨਾਲ ਚੱਲਣਾ ਸਿੱਖ ਲਿਆ, ਲੇਕਿਨ ਮੈਨੂੰ ਪਤਾ ਕਿ ਸਿੱਖ ਮਾਮਲਿਆਂ 'ਚ ਤੁਹਾਡੀ ਪਕੜ ਬੜੀ ਮਜ਼ਬੂਤ ਆ। ਇਹ ਜਿਹੜੇ ਸਿਰਫ ਤੇ ਸਿਰਫ ਵਿਰੋਧ ਲਈ ਤੁਹਾਡੇ ਨਾਲ ਇਸ ਗੱਲੋਂ ਨਾਰਾਜ਼ ਨੇ, ਉਹ ਸ਼ਾਇਦ ਇਸ ਗੱਲ ਤੋਂ ਖਫਾ ਹੋ ਸਕਦੇ ਆ ਕਿ ਤੁਸੀਂ ਸੱਤਾ ਦੇ ਨੇੜੇ ਹੋ। ਪਰ ਮੈਂ ਤੁਹਾਡੇ ਤੋਂ ਇਹ ਜ਼ਰੂਰ ਪੁੱਛਣਾ ਕਿ ਅਕਾਲੀ ਦਲ ਲਗਭਗ ਹੁਣ ਤੱਕ, ਜੇ ਥੋੜੇ ਸਮੇਂ ਨੂੰ ਛੱਡ ਲਈਏ, ਸਿੱਖਾਂ ਦੀ ਤਰਜਮਾਨੀ ਕਰਦਾ ਸੀਗਾ, ਹੁਣ ਲੀਡਰਸ਼ਿਪ ਬਦਲ ਰਹੀ ਹੈ। ਮਨਜਿੰਦਰ ਸਿੰਘ ਸਿਰਸਾ ਜਦੋਂ ਅਕਾਲੀ ਦਲ ਤੋਂ ਵੱਖ ਹੋਏ ਤੇ ਉਹ ਕਹਿੰਦੇ ਸੀ ਵੀ ਮੈਂ ਤਾਂ ਸਿੱਖਾਂ ਦੇ ਮਸਲਿਆਂ ਲਈ ਆਇਆ ਜੀ, ਮੈਂ ਤਾਂ ਸਿੱਖ ਮਸਲੇ ਹੱਲ ਕਰਾਉਣੇ। ਉਹ ਪ੍ਰਧਾਨਗੀ ਦਿੱਲੀ ਕਮੇਟੀ ਦੀ ਛੱਡਣ ਤੋਂ ਬਾਅਦ ਹੁਣ ਜਿਹੜੇ ਇਹ ਸਾਰੇ ਪ੍ਰਬੰਧ ਹੋਏ ਆ, ਈਵਨ ਦੇਸ਼ ਦੇ ਗ੍ਰਹਿ ਮੰਤਰੀ ਦਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਉਹਨਾਂ ਦੇ ਦਫ਼ਤਰ 'ਚ ਜਾ ਕੇ ਮਿਲਣਾ, ਤੇ ਜਿਹੜੀ ਮੇਰੇ ਕੋਲ ਖਬਰ ਸੀਗੀ ਉਹਦੇ 'ਚ ਜਿਹੜੇ ਅਕਾਲ ਤਖਤ ਸਾਹਿਬ ਦੇ ਹਵਾਲਿਆਂ ਨਾਲ ਹੀ ਮੇਰੇ ਕੋਲ ਪਹੁੰਚੀ ਆ ਕਿ ਜਿਸ ਦਿਨ ਸਿੰਘ ਸਾਹਿਬ ਔਰ ਗ੍ਰਹਿ ਮੰਤਰੀ ਬੈਠੇ ਸੀ, ਉਹਨਾਂ ਨੇ ਉਹ ਜਿਹੜਾ ਇੱਕ ਪਿੱਛੇ ਸਰਾਣਾ ਰੱਖਿਆ ਹੁੰਦਾ ਬਾਦਸ਼ਾਹਾਂ ਵਾਂਗ, ਸਿੰਘ ਸਾਹਿਬ ਨੇ ਉਹ ਬਣਦਾ ਵੀ ਆ, ਉਹਨਾਂ ਨੇ ਆਫਰ ਕੀਤੀ ਸੀ ਵੀ ਤੁਸੀਂ ਵੀ ਲੈ ਲਓ। ਕਹਿੰਦੇ ਨਹੀਂ, ਅਮਿਤ ਸ਼ਾਹ ਨੇ ਕਿਹਾ ਨਹੀਂ, ਤੁਸੀਂ ਇਹ ਤੁਹਾਨੂੰ ਹੱਕ ਹੈ, ਤੁਸੀਂ ਬੈਠੋ, ਮੈਂ ਐਂ ਠੀਕ ਹਾਂ। ਸਵਾਲ ਇਹ ਹੈ ਕਿ ਇੱਕ ਭਾਵਨਾ ਦਾ ਪ੍ਰਗਟਾਵਾ ਕੀਤਾ ਗਿਆ, ਮੈਂ ਇਸ ਗੱਲ ਨੂੰ ਪਾਸੇ ਰੱਖ ਲੈਣਾ, ਕੋਈ ਇਹਨੂੰ ਕਿਵੇਂ ਲਏਗਾ ਉਹ ਵੱਖਰੀ ਗੱਲ, ਇਹ ਗੱਲ ਹੋਈ ਆ। ਲੇਕਿਨ ਦੂਜਾ ਪਹਿਲੂ, ਕੀ ਲੀਡਰਸ਼ਿਪ ਬਦਲ ਰਹੀ ਹੈ? ਮਨਜਿੰਦਰ ਸਿੰਘ ਸਿਰਸੇ ਦੇ ਐਫਰਟਸ ਔਰ ਤੁਹਾਡੀ ਜਿਹੜੀ ਲਗਭਗ ਇੱਕ ਸਾਰੀ ਉੱਥੇ ਦਿਸਦੀ ਹੋਈ ਕਰੀਮ ਸੀ, ਤੁਸੀਂ ਲੋਕ ਸੀ, ਬੜੇ ਸੋਸ਼ਲ ਮੀਡੀਆ ਤੇ ਪੰਗੇਬਾਜ਼ੀਆਂ ਹੋਈਆਂ, ਇਹ ਤੇ ਨਕਾਰੇ ਹੋਏ ਆ ਜੀ, ਇਹ ਤਾਂ ਵਿਕੇ ਹੋਏ ਆ ਜੀ, ਇਹ ਸਾਰੀਆਂ ਗੱਲਾਂ, ਇਹਦੇ ਬਾਵਜੂਦ ਜੋ ਅੰਦਰ ਹੋਇਆ ਪ੍ਰਧਾਨ ਮੰਤਰੀ ਨਿਵਾਸ ਦੇ ਉੱਤੇ, ਜੋ ਭਾਵਨਾ ਪ੍ਰਗਟ ਦਿਸੀ ਤੁਹਾਨੂੰ, ਉਹਨੂੰ ਕਿਵੇਂ ਰੂਪਮਾਨ ਕਰੋਗੇ ਲਫ਼ਜ਼ਾਂ ਨਾਲ? ਦੇਖੋ ਰੰਧਾਵਾ ਜੀ, ਤੁਸੀਂ ਬੜਾ ਅੱਛਾ ਸਬਜੈਕਟ, ਲੱਛਣਾਂ ਖਤਮ ਹੋ ਗਈਆਂ, ਅੱਛਾ ਕੀਤਾ ਕਿ ਅੱਜ ਸ਼ੁਰੂ ਕੀਤਾ, ਕਿਉਂਕਿ ਜੇ ਪਹਿਲਾਂ ਕਰਦੇ ਤਾਂ ਇਹ ਇੱਕ ਇੰਪ੍ਰੈਸ਼ਨ ਸੀ ਕਿ ਸ਼ਾਇਦ ਇਹ ਲੱਛਣਾਂ ਤੇ ਪ੍ਰਭਾਵ ਪਾਉਣ ਲਈ ਅਸੀਂ ਗੱਲ ਕਰ ਰਹੇ ਹਾਂ। ਸੋ ਮੈਂ ਤੁਹਾਡਾ ਬੜਾ ਟਾਈਮਲੀ ਜਿਹੜਾ ਤੁਸੀਂ ਲੈ ਰਹੇ ਹੋ, ਔਰ ਸਾਹਿਬ ਪ੍ਰਕਾਸ਼ ਸਿੰਘ ਨੇ ਜਿਸ ਤਰ੍ਹਾਂ ਲਫ਼ਜ਼ ਕਹੇ, ਮੈਂ ਬਹੁਤ ਵੈਲਕਮ ਕਰਦਾ, ਕਿਉਂਕਿ ਇਹ ਸਭ ਤੋਂ ਟਾਪ ਸਾਡਾ ਸਿੱਖ ਵਿਦਵਾਨ ਸਕਾਲਰ ਜਿਹੜੇ ਆ, ਹਰ ਪਦਵੀ 'ਤੇ ਰਹੇ ਆ, ਅਮਰੀਕਾ 'ਚ ਵੀ ਰਹੇ ਆ। ਸੋ ਗੱਲ ਬੜੀ ਕਲੀਅਰ ਮੈਂ ਵੀ ਕਰਨਾ ਚਾਹੁੰਦਾ, ਕਿਉਂਕਿ ਬੜੇ ਚਿਰ ਬਾਅਦ ਤੁਸੀਂ ਮੈਨੂੰ ਮੌਕਾ ਦਿੱਤਾ, ਮੈਂ ਦਰਸ਼ਨ ਕਰ ਰਿਹਾ ਤੁਹਾਡੇ ਸਾਰਿਆਂ ਦੇ। ਦੇਖੋ ਮੈਂ ਸਿੱਖ ਹਾਂ, ਸਿੱਖੀ ਲਈ ਕਾਇਲ ਹਾਂ, ਮੈਨੂੰ ਕਦੇ ਇਹ ਨਹੀਂ ਸ਼ਰਮ ਆਈ ਇਸ ਗੱਲ ਦੀ ਕਿ ਬੰਦਾ ਪ੍ਰਧਾਨ ਮੰਤਰੀ ਕੌਣ ਹੈ ਅਤੇ ਕਿਹੜੀ ਪਾਰਟੀ ਦਾ। ਮੈਂ ਇਸ ਗੱਲ ਦਾ ਸ਼ੁਰੂ ਤੋਂ ਧਾਰਨੀ ਹਾਂ ਕਿ ਸਰਕਾਰ ਕੋਈ ਹੋਵੇ, ਉਹ ਭਾਰਤ ਦੀ ਸਰਕਾਰ ਹੈ, ਇਲੈਕਟਡ ਸਰਕਾਰ ਹੈ, ਅਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਇਹ ਫਲਾਣੀ ਪਾਰਟੀ ਦੀ ਹੈ। ਜਦੋਂ ਕੋਈ ਇਲੈਕਟ ਹੋ ਕੇ ਆ ਗਿਆ ਉਹ ਸਰਕਾਰ ਹੈ, ਅਤੇ ਜੇ ਉਹ ਸਰਕਾਰ ਨਾਲ ਅਸੀਂ ਡਾਇਲੋਗ ਨਹੀਂ ਕਰਨੀ ਤਾਂ ਫਿਰ ਅਸੀਂ ਸਿੱਖੀ ਨਾਲ ਦਰੋਹ ਕਰ ਰਹੇ ਹਾਂ, ਅਸੀਂ ਸਿੱਖੀ ਨੂੰ ਨੁਕਸਾਨ ਪਹੁੰਚਾਉਂਦੇ ਹਾਂ। ਸੋ ਮੈਂ ਤਾਂ ਸ਼ੁਰੂ ਤੋਂ ਕਿਉਂ ਕਹਿੰਦਾ ਕਿ ਕਨਫਰੰਟੇਸ਼ਨ ਦੀ ਪਾਲਿਸੀ ਨਾ ਕਰੋ, ਡਾਇਲੋਗ ਅਪਣਾਓ। ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਡਾਇਲੋਗ ਸ਼ੁਰੂ ਕਰਨ ਵਾਲਾ ਸਾਡਾ ਗੁਰੂ ਹੈ, ਅਤੇ ਅਸੀਂ ਆਪ ਡਾਇਲੋਗ ਤੋਂ ਦੂਰ ਜਾਂਦੇ ਹਾਂ। ਸੋ ਜਿਹੜੇ ਡਾਇਲੋਗ ਕਰਨ ਜਾਈਏ ਕਹਿੰਦੇ ਉਹ ਤਾਂ ਗਦਾਰ ਹੈ, ਜਾਂਦੇ ਕਿਉਂ ਹੈ ਲੋਕ? ਇਸ ਗੱਲ 'ਤੇ ਮੈਨੂੰ ਸਮਝ ਨਹੀਂ ਆਈ ਬਈ ਇਹ ਦੂਰੀ ਕਿਉਂ ਰੱਖਣਾ ਚਾਹੁੰਦੇ ਆ। ਜੋ ਤੁਸੀਂ ਹੁਣ ਸਵਾਲ ਕੀਤਾ ਹੈ ਕਿ ਜਿਹੜੀ ਮੀਟਿੰਗ ਹੋਈ, ਮੈਂ ਉਸ ਮੀਟਿੰਗ ਵਿੱਚ ਮੈਂ ਵੀ ਸ਼ਾਮਿਲ ਸੀ, ਹੋਰ ਵੀ ਬੜੇ ਪਤਵੰਤੇ ਸੀ, ਜਿੰਨੇ ਲੋਕ ਗਏ ਪਤਵੰਤੇ ਸਨ, ਕੋਈ ਉਹਨਾਂ 'ਚ ਐਸਾ ਨਹੀਂ ਸੀ ਜਿਹੜਾ ਕਿਸੇ ਸੰਸਥਾ ਦਾ
या स्टेट गुरुद्वारा कमेटियां दे इलेक्टेड प्रधान गए सारिया के, कश्मीर का भी गया बलदेव सिंह, सो सारे गए, सारे उत्थे बैठे सी। सो मेरी जो अपनी समझ अनुसार, क्योंकि उस मीटिंग में तुसी हैरान होवोगे कि मोदी जी हर एक नूं कल्ले कल्ले नूं मिले, पहला हर एक नूं अद्धा अद्धा मिंट एक मिनट कोल खड़े होके उन्होंने पूछा तुसी कौन हो की गल, वह बड़ा अच्छा हो गया। जदों बैठ गए तो उन्होंने सिर्फ मैनू ही किया गया सारी संगत ने कि मैं बोलना, सो सारी मीटिंग में जिहड़ी स्पीच है वह मेरी सी, मेरे तो बाद प्रधानमंत्री बोले और मैं 8-9 मिनट बोलिया। सो मैं समझना कि जो उस वक्त मैं गल कही, एक तो मैं मोदी जी की तारीफ की कि असीं जिन्ने आए हाँ मोदी जी तुहाडा शुक्रिया करते हैं कि तुसीं सिख भावना नूं समझ के सिक्खी लई बहुत कुछ किया, वह मैं बड़ी डिटेल दसी। खास करके एक गल मैं कही कि जिहड़ा लाल किले का भाषण होंदा प्रधानमंत्री का, वह नेशन नूं एड्रैस होंदा साल च एक बार, तो मोदी जी ने जितने भाषण लाल किले तो किए हर वारी किसी गुरु साहब का ना आउंदा, यह अज तक नहीं होया। यह बहुत वड्डी गल मैं कही तुसीं कीती, जिहड़ी एक मैं गल कही बड़ी हासा पै गया, मैं जो मैं स्कूल पढ़ता सी तो सानूं लोग कहिंदे सी ओ जाज आ गया ये इंडिया का, ये पाकिस्तान का, सिखां का कित्थे है। मैं क्या जी जी पिछली शताब्दी गई गुरु नानक साहब की, एयर इंडिया के जाजा से एक ओंकार लिखा गया, बल्कि सारी दुनिया धुम पै गई, लंडन जाज उतर रहा, अमरीका उतर रहा, एक ओंकार लिखा। यह बड़ी वड्डी गल हुई है साडे लई कि सारे दुनिया एक ओंकार, एक ओंकार तो सारी सब धर्मां लई है। मैं क्या तुसीं वह भी करता होर जो भी किया करतारपुर, ये मैं गल कही बड़ी खोल के जी मैं तुहाडे राही अज संगतां नूं दसनी चाहुंदा। मैं क्या जो मैं अंडरस्टैंड करदा सिख इशू है कि अज मैं तुहाडे सामने रखना चाहुंदा। मैं कही गल एक समझ लो, जदों देश आजाद होया 1947 असीं उस दिन तो ही सरकार दे नाल टकराज खड़े हाँ। क्यों खड़े हाँ, मैं गल ये समझने की लोड़ है, तुसीं ते हुण आए हो बई 47 विच सिखां ने पाकिस्तान की आफर ठुकरा के इंडिया च आए, 5 लाख सिख मर गए, असी ननकाणा साहब छड आए, असी इंडिया नूं खुद छड के पाकिस्तान आए, लेकिन साढ़े नाल इंडिया की बीती कि जो सानू वायदे किए गए सी उस वक्त दे लीडरां ने वह वायदे पूरे नहीं होए। तो मैं क्या उहदा सबूत की है कि सर हुकम सिंह जिहड़ा सिखां दा नुमाइंदा सी पार्लीमेंट उहदा भाषण है जदों कॉन्स्टिट्यूशन बनिया, उन्हें कहा मैं कॉन्स्टिट्यूशन ते साइन नहीं करता, क्यों नहीं करता कि सिखां नाल जो वायदे नहीं किए। मैं क्या जी वह पढ़ लो, जे सिख नाराज़ है क्यों नाराज़ है, असि इस करके कि 47 विच साडी कॉन्स्टिट्यूशन कदर नहीं पाएगी, तो कदर की पाउनी, मास तारा सिंह अरैसट कर लिया। मैं क्या मोदी जी एक गल मैं तुहानूं कहना चाहुंदा, तुसीं बड़ा हिस्टरी नूं रिवाइव कर रहे हो, तुसीं सुभाष चंद्र बोस की इज्जत करती, तुसीं सरदार वल्लभ भाई पटेल की करती, तो तुसीं मास तारा सिंह जी नहीं की। मैं क्या तुसीं रिवाइव कर रहे हो तो साडी भी रिवाइव कर लो। मैं क्या उस वक्त हिस्टरी जे पढ़ लो, जे सिखां दा तीजी धिर सी ते बलदेव सिंह लंडन क्यों गया साइन करन, क्योंकि सानू अंग्रेज ने तीजी धिर मनिया, और तीजी धिर की थां की बनी। तो मैं क्या मोदी जी ये बहुत वड्डा ग्राउथ है, सब तो वड्डा, इसनों सोचो किवें हो सकता है, इनू किवें तुसीं मुड़ के लियाओ सिखां दी ये भावना। दूजिया मैं कही दो वड्डियां मंगा खड़ियां, बाकी छोटी छोटी मंगा बड़ियां, जिवें तुसीं भी कहता कैदी छड्डो, कदें असीं क्या यूनिवर्सिटी बना दो, कदें असीं क्या सानू पंजाबी लैंग्वेज कर दो। मैं कहा जी दो मंगा ते सिख नाराज़ है वर्ल्ड का, 35 लाख सिख बाहर रहिंदा। पहली गल कि अज तक पार्लीमेंट में 84 की फौज के हमले की तो दिल्ली के जी कतलेआम की माफ़ी नहीं मंगी, कनेडा माफ़ी मंग चुका है कामा घाटा मारू की, इंग्लैंड मंग चुका है जलियांवाला की, सरकार क्यों नहीं मंगती। मैं क्या पार्लीमेंट मता लियाओ, यह बड़ी वड्डी गल होएगी। दूजा मैं क्या धारा 25 इस सिख वर्ल्ड वाइड कहता कि सिखा सैपरेट आइडेंटी नहीं, क्योंकि सैक्शन 5-25 असी हिंदुआ नाल ब्रैकटेड हाँ, यह कर दौ। बाकी अमेंडमेंट तो बड़ा तरीका आसान है, वेंकटा चलैया कमीशन बनाया सी मोदी वाजपेई जी ने, वो जो रिपोर्ट आई वाजपेई जी तो हट गए उतों, तो मैं क्या रिपोर्ट पेंडिंग है, वो रिपोर्ट साढ़े हक च लिखा भी है कर जो कर दौ। मेरे ख्याल में जे ये तीन गल् जिस मैं इन्हों सिख मसले टोटल समझना सिद्धांतक, जिमें बलकार सिंह कहता बी सिद्धांतक ये तीन ये कर दौ, छोटी मोटिया गल् सारिया जो तुम लागू करो। बाकी एक मैं कही एक ध्यान करो कि सिख वर्ल्ड का सिटीजन है, इस वेल दुनिया असं बहर बैठे हाँ, मोदी जी जे सिख नी पूरा प्यार दोगे तो जिन्या दुनिया सिख रहा वो थोड़ा इंडिया का, मैं क्या असी इंडिया के खिलाफ नहीं, असी सरकार के खिलाफ रहे हैं, एक गलतफहमी दूर कर लो, कभी सिख ने इंडिया की खिलाफत नहीं की, मौके की सरकार न लड़ाई लड़ी है। तो दुनिया भर सिख जरा फ्लैग बेयर बनेगा, तुम सिखा अपनाओ और सिखा पूरी ये फीलिंग कराओ कि साडा जो बीतया वह गलत होया, हुण असीं ठीक करांगे। बाकी जिहड़ी तुसीं गल कीती है
जद्दार अकाल तख्त साहब ने बहुत अच्छा किया कि पहली बार कि इंडिया का होम मिनिस्टर वो होम मिनिस्टर भी जिन्हें कि इस वक्त बड़ी ताकतवर है वह उन्होंने मिलन गया और बड़ी वधिया गल हुई जिहड़ियां तुसीं अज गल्लां कर रहे हो राजौणा साहब दियां बाकियां दी ये जथेदार साहब ने उन्होंने कहा कि यह गल्लां करो ताकि साड्या लोकां च भावना बने तो मैनू बड़ी खुशी है कि उन्होंने काम हो रहा है मैनू एग्जैक्ट नहीं पता क्योंकि ना मैं इसी जनता चा जे राजौणा साहब की जिहड़ी फांसी माफ़ हो जाए दूजे सिख छड़ते जान ये बड़ी वड्डी साड़ी क्योंकि एक सेंटीमेंट है साड़ा कि साड़े कैदी क्यों नहीं छड़े गए गल भी ठीक है मैं जो ह्यूमन राइट कमीशन से उदों भी मैं भी यार केस किया कि जिहड़ा अपनी सज़ा पूरी कर चुकिया उन्हें बाहर क्यों नहीं कढ़दे इसके सवाल भी बड़े वारी पार्लीमेंट च पाए सो ये मेरे ख्याल में जिहड़ी तुहाडे कोल खबर है क्योंकि तुसीं ज़्यादा इन टच हो ये मैं सुनना सानू वेलकम करना चाहिए और जिहड़े अगले सवाल का जवाब बलकार सिंह देवेगे की बने ना बने लेकिन मैं कहना जो तुसीं गल छेड़ी है मैं तुहाडी प्रोड़ता करदा और बड़ा अच्छा है कि तुहाडे राही सारी दुनिया के सिख कौम एजुकेट होण कि जे कोई डेलीगेशन जाता है ਤਾਂ ਉਹ ਇਸ ਲਈ ਨਹੀਂ ਜਾਂਦਾ ਕਿ ਕੋਈ ਉਹ ਜੇ ਪ੍ਰੋਪਰ ਗੱਲ ਜਾ ਕੇ ਉੱਥੇ ਕਰਦਾ ਤਾਂ ਸਾਨੂੰ ਵੈਲਕਮ ਕਰਨੀ ਚਾਹੀਦੀ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜੋ ਮੈਂ ਗੱਲਾਂ ਕਹੀਆਂ ਮੈਨੂੰ ਬਾਹਰਲੇ ਬੜੇ ਵੱਡੇ ਵੱਡੇ ਸਿੱਖਾਂ ਨੇ ਵੈਲਕਮ ਕੀਤਾ ਕਿ ਬਹੁਤ ਅੱਛਾ ਹੋਇਆ ਵੀ ਸ਼ੁਡ ਕੰਟੀਨਿਊ ਅਸੀਂ ਅਗਲੇ ਅਗਲੇ ਰਾਊਂਡ 'ਚ ਤੁਹਾਡੇ ਕੋਲ ਇਹ ਵੀ ਜਾਣਨਾ ਹੈ ਜਿਹੜੀ ਮੇਰੇ ਕੋਲ ਸੂਚਨਾ ਸੀਗੀ ਇੱਕ ਤੋਂ ਵੱਧ ਲੋਕਾਂ ਨਾਲ ਜਿਹੜੇ ਉੱਥੇ ਸ਼ਾਮਿਲ ਹੋਏ ਮੇਰੀ ਗੱਲਬਾਤ ਹੋਈ ਗੈਰ ਰਸਮੀ ਤੌਰ 'ਤੇ ਟੈਲੀਫੋਨਿਕਲੀ ਔਰ ਮੈਨੂੰ ਇਹ ਪਤਾ ਲੱਗਿਆ ਕਿ ਉੱਥੇ ਜਾਣ ਵਾਲਿਆਂ ਦੀ ਚੈਕਿੰਗ ਨਹੀਂ ਕੀਤੀ ਗਈ ਉਹਨਾਂ ਨੂੰ ਕਿਸੇ ਤਰੀਕੇ ਨਾਲ ਵੀ ਮਤਲਬ ਬੇਗਾਨਗੀ ਦਾ ਅਹਿਸਾਸ ਨਹੀਂ ਕਰਾਇਆ ਗਿਆ ਉੱਥੇ ਅੰਦਰ ਸ੍ਰੀ ਸਾਹਿਬ ਜਿਹੜੀਆਂ ਤਿੰਨ ਤੋਂ ਚਾਰ ਲੋਕਾਂ ਕੋਲ ਵੱਡੀਆਂ ਸੀ ਬਾਕੀ ਅੰਮ੍ਰਿਤਧਾਰੀ ਵੀ ਬਹੁਤ ਸਾਰੇ ਲੋਕ ਸੀਗੇ ਉਹਨਾਂ ਦੀ ਤਲਾਸ਼ੀ ਨਹੀਂ ਲਈ ਗਈ ਸਿਰਫ ਉਹਨਾਂ ਦੀ ਇੱਕ ਆਈਡੈਂਟੀ ਜੀ ਮੈਨੂੰ ਇੱਕ ਮੇਲ ਆਈ ਹੈ ਮੈਂ ਤੁਹਾਨੂੰ ਭੇਜੀ ਹੈ ਜਦ ਪੜ੍ਹੀ ਨਹੀਂ ਹਿੰਦੀ ਚ ਆਈ ਹੈ ਕਿਸੇ ਨੇ ਬੜੇ ਤੱਕੇ ਹਿੰਦੂ ਧਰਮ ਦੇ ਕਿਸੇ ਬਹੁਤ ਵੱਡੇ ਵਿਦਵਾਨ ਨੇ ਭੇਜੀ ਉਹ ਕਹਿੰਦੇ ਉਹ ਰੋਜ਼ ਤੁਸੀਂ ਚੀਕਦੇ ਸੋ ਕਿ ਸਾਨੂੰ ਵਿਦੇਸ਼ੀ ਆ ਕਹਿੰਦੇ ਪਹਿਲੀ ਵਾਰ ਹੈ ਇੰਡੀਆ ਕਿ ਪ੍ਰਧਾਨ ਮੰਤਰੀ ਨਾਲ ਹੱਥ ਫੜ ਕੇ ਟੁਰਦਾ ਹੋਵੇ ਜਿਹੜਾ ਬੰਦਾ ਟੁਰਦਾ ਹੱਥ ਜਦੋਂ 3 ਫੁੱਟ ਕਿਰਪਾਨ ਹੋਵੇ ਕੋਈ ਸਿਕਿਉਰਿਟੀ ਨਹੀਂ ਕੋਈ ਡਰ ਨਹੀਂ ਕੋਈ ਉਹਨੂੰ ਔਰ ਕਿਰਪਾਨ ਇੱਕ ਵਾਰੀ ਨਹੀਂ 3-4 ਕਿਰਪਾਨਾਂ ਵਾਲੇ ਅੰਦਰ ਫੁੱਲ 3 ਫੁੱਟੀਆਂ ਔਰ ਛੋਟੀ ਕਿਰਪਾਨ ਵਾਲੇ ਤੇ ਸਾਰੇ ਹੀ ਸਨ ਕਿਸੇ ਨੇ ਪੁੱਛਿਆ ਨਹੀਂ ਸੋ ਇਹ ਬਹੁਤ ਵੱਡੀ ਗੱਲ ਹੈ ਕਿ ਸਿਕਿਉਰਿਟੀ ਨਹੀਂ ਹੋਈ ਉੱਥੇ ਮੈਂ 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 ਤੁਹਾਡੇ ਕੋਲ ਇਹੀ ਕਨਫਰਮ ਹੀ ਕਰਨਾ ਚਾਹੁੰਦਾ ਸੀਗਾ ਕਿਉਂਕਿ ਜਿਹੜੀਆਂ ਚੀਜ਼ਾਂ ਛਣ ਛਣ ਕੇ ਬਾਹਰ ਆਉਂਦੀਆਂ ਅਸੀਂ ਕਿਸੇ ਵੀ ਸੱਤਾਵਾਨ ਦੇ ਕੋਈ ਗੁਲਾਮ ਨਹੀਂ ਗਏ ਅਸੀਂ ਕਿਸੇ ਦੀ ਕੋਈ ਸਿਫਤ ਨਹੀਂ ਕਰ ਰਹੇ ਇਸ ਦੇਸ਼ ਦੇ ਵਿੱਚ ਸੰਵਿਧਾਨਕ ਤੌਰ ਤੇ ਸਾਰਿਆਂ ਨੂੰ ਇੱਕੋ ਨਜ਼ਰ ਨਾਲ ਵੇਖਿਆ ਜਾਣਾ ਚਾਹੀਦਾ ਪਰ ਬੀਤੇ ਸਮੇਂ 'ਚ ਜਿਹੜੀ ਬੇਗਾਨਗੀ ਦੀ ਭਾਵਨਾ ਬਣ ਗਈ ਸੀ ਜੇ ਕੋਈ ਉਹ ਜਮੂਦ ਤੋੜਨਾ ਚਾਹੁੰਦਾ ਹੈ ਤਾਂ ਉਹ ਜ਼ਿਕਰ ਉਹਦਾ ਹੋਣਾ ਬਣਦਾ ਮੈਂ ਸਰਦਾਰ ਬਲਕਾਰ ਸਿੰਘ ਸਵਾਲ ਤਾਂ ਦਿਲਚਸਪ ਪੈਦਾ ਹੋ ਗਿਆ ਕਿ ਗੱਲ ਮੈਂ ਸਰਦਾਰ ਤਰਲੋਚਨ ਸਿੰਘ ਹੋਣਾ ਤੋਂ ਜੰਮੂ ਕਸ਼ਮੀਰ 'ਚ ਭਾਸ਼ਾ ਤੇ ਰੈਜ਼ਰਵੇਸ਼ਨ ਦੀ ਪੁੱਛਣੀ ਪਰ ਉਹ ਤੋਂ ਪਹਿਲਾ ਸਵਾਲ ਜਿਹੜਾ ਮੈਨੂੰ ਜ਼ਿਆਦਾ ਦਿਲ ਦੇ ਕਰੀਬ ਲੱਗਦਾ ਜਦੋਂ ਮੈਂ ਮਨਜਿੰਦਰ ਸਿੰਘ ਸਿਰਸਾ ਨੂੰ ਇਹ ਪੁੱਛ ਰਿਹਾ ਸੀਗਾ ਕਿ ਇਹ ਕਨਫਰਮ ਕਰ ਦਿਓ ਇਹ ਪ੍ਰਕਿਰਿਆ ਕਿੱਥੇ ਤੱਕ ਪਹੁੰਚੀ ਹੈ ਇਹਦੀਆਂ ਟੈਕਨੀਕੈਲਿਟੀਜ਼ ਤਾਂ ਉਹ ਥੋੜਾ ਜਿਹਾ ਟਾਲਾ ਵੱਟਦੇ ਸੀ ਪਰ ਮੈਨੂੰ ਪਤਾ ਹੈ ਕਿ ਇਹ ਚੀਜ਼ਾਂ ਕਾਫੀ ਅੱਗੇ ਵਧੀਆਂ ਨੇ ਮੈਂ ਹੁਣ ਪੁੱਛਦਾ ਹਾਂ ਸਰਦਾਰ ਸਾਹਿਬ ਕਹਿੰਦੇ ਕਿ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਮੰਗ ਕੀਤੀ ਵੀ ਭਾਈ ਰਾਜੋਵਾਲਾ ਤੇ ਬਾਕੀ ਸਿੱਖ ਬੰਦੀ ਰਿਹਾ ਕਰ ਦਿਓ ਇਹ ਵੀ ਸਵਾਲ ਉੱਠ ਗਿਆ ਵੀ ਹੋ ਤਾਂ ਭਾਈ ਦਵਿੰਦਰ ਸਿੰਘ ਦਵਿੰਦਰਪਾਲ ਸਿੰਘ ਭੁੱਲਰ ਦਾ ਵੀ ਹੋ ਜਾਣਾ ਸੀ ਪਰ ਉਹਨਾਂ ਦਾ ਮਸਲਾ ਇਹ ਆ ਕਿ ਉਹ ਕੇਜਰੀਵਾਲ ਸਰਕਾਰ ਨੇ ਅਜੇ ਟੈਕਨੀਕੈਲਿਟੀ ਉਹਦੀ ਇੱਕ ਪੂਰੀ ਕਰਨੀ ਆ ਟੈਕਨੀਕਲੀ ਉਹਨਾਂ ਨੂੰ ਇੱਕ ਕਮੇਟੀ ਥਾਣੀ ਪਾਸ ਕੀਤਾ ਜਾਣਾ ਮੈਨੂੰ ਇਹ ਦੱਸੋ ਸਿੰਘ ਸਾਹਿਬ ਰਿਕਮੈਂਡ ਕਰ ਰਹੇ ਆ ਭਾਈ ਰਾਜੋਵਾਲਾ ਨੂੰ ਭਾਈ ਰਾਜੋਵਾਲਾ ਦੇ ਮਾਮਲੇ 'ਚ ਪਹਿਲਾਂ ਇੱਕ ਗੱਲ ਚੱਲਦੀ ਰਹੀ ਹੈ ਕਿ ਚਲੋ ਇਹ ਅਕਾਲੀ ਦਲ ਉਹਨਾਂ ਨੂੰ ਕਿਸੇ ਵੱਡੇ ਅਹੁਦੇ ਤੇ ਲਾਉਣਾ ਚਾਹੁੰਦਾ ਹੈ ਇਹ ਬਹੁਤ ਅਹਿਮ ਸਵਾਲ ਹੋਊਗਾ ਜੇ ਉਹ ਛੁੱਟ ਕੇ ਆ ਜਾਂਦੇ ਤੇ ਉਹਨਾਂ ਨੂੰ ਤੁਹਾਨੂੰ ਕੋਈ ਨਾ ਕੋਈ ਜ਼ਿੰਮੇਵਾਰੀ ਵੀ ਦੇਣੀ ਪਊਗੀ ਕਿਉਂਕਿ ਉਹਨਾਂ ਨੇ ਅਕਾਲੀ ਦਲ ਦਾ ਸਾਥ ਨਿਸ਼ੰਗ ਹੋ ਕੇ ਦਿੱਤਾ ਜਦੋਂ ਸਾਰੇ ਵਿਰੋਧ ਕਰਦੇ ਸੀ ਦੂਜਾ ਸਵਾਲ ਇੱਕ ਵਾਰੀ ਜਦੋਂ ਜਥੇਦਾਰ ਟੋੜਾ ਨੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਜਥੇਦਾਰ ਲਾਇਆ ਸੀ ਉਦੋਂ ਤੁਸੀਂ ਟੋੜਾ ਸਾਹਿਬ ਦੇ ਨਾਲ ਨਾਲ ਤੁਰਦੇ ਸੀ ਤੁਹਾਨੂੰ ਯਾਦ ਹੋਣਾ ਸੋ ਇਹ ਮੈਨੂੰ 2-3 ਘੁੰਡੀਆਂ ਜ਼ਰਾ ਖੋਲ ਕੇ ਦੱਸਿਓ ਕਿ ਜੇ ਵਾਪਰਦਾ ਤੇ ਸਿੱਖ ਕੌਮ ਦੇ ਵਿੱਚ ਅਕਾਲੀ ਦਲ ਲਈ ਤੇ ਸ਼੍ਰੋਮਣੀ ਕਮੇਟੀ ਲਈ ਇਹਨਾਂ ਚੀਜ਼ਾਂ ਨੂੰ ਅੱਗੇ ਵਧਾਉਣਾ ਕਿਹੋ ਜਿਹਾ ਲੱਗੂਗਾ ਬਤੌਰ ਸਿੱਖ ਵਿਦਵਾਨ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗਿਆਨ ਸਿੰਘ ਸੰਧੂ ਨੇ ਉੱਥੇ ਉਹਨਾਂ ਦਾ ਅਣਗਾਹੇ ਰਾਹ ਪੰਜਾਬੀ ਦੀ ਅਖਬਾਰ ਛਪੀ ਅੰਗਰੇਜ਼ੀ ਦੀ ਕਿਤਾਬ ਵੀ ਛਪੀ ਹੋਈ ਆ ਉਹਨਾਂ ਦੀ ਉਹਦਾ ਟ੍ਰਾਂਸਲੇਸ਼ਨ ਛਪਿਆ ਸੀ ਅਸੀਂ ਪੰਜਾਬੀ ਯੂਨੀਵਰਸਿਟੀ ਲਈ ਉਹਦੀ ਰਾਈਡਿੰਗ ਸਪਿਰਿਟ ਰੰਧਾਵਾ ਸਾਹਿਬ ਇਹ ਹੈ ਕਿ ਉਹ ਕੈਨੇਡਾ ਵਿੱਚ ਜਿਹੜੀ ਲੜਾਈ ਲੜੀ ਸਿੱਖਾਂ ਨੇ ਉਹ ਉਹਦੀ ਸਾਰੀ ਗਾਥਾ ਹੈ ਤੇ ਉਹ ਇਹ ਕਹਿੰਦਾ ਹੈ ਕਿ ਅਸੀਂ ਲੜਾਈ ਇਹ ਲੜੀ ਕਿ ਤੁਹਾਡਾ ਕਾਨੂੰਨ ਦੇਸ਼ ਦਾ ਅਸੀਂ ਉਹਦੇ ਮੁਤਾਬਕ ਜੋ ਸਾਡਾ ਬਣਦਾ ਹੈ ਉਹ ਸਾਨੂੰ ਦਿਓ ਤੇ ਉਹ ਅਸੀਂ ਲਿਆ
ਉਹੀ ਸਾਡੀ ਪ੍ਰਾਪਤੀ ਹੈ। ਇੱਥੇ ਵੀ ਇਹ ਗੱਲ ਜਿਹੜੀ ਹੈ ਇਹ ਸਿੱਖ ਦੇ ਲਹੂ ਵਿੱਚ ਪਈ ਹੈ ਕਿ ਉਹ ਨਾ ਡਰਾਉਂਦਾ ਨਾ ਡਰਦਾ ਹੈ, ਪਰ ਜਦੋਂ ਦੇਸ਼ ਦਾ ਕਾਨੂੰਨ ਜਿਹੜਾ ਉਹ ਤੇ ਲਾਗੂ ਹੋਵੇ ਨਾ। ਹੁਣ ਦੇਸ਼ ਦੇ ਕਾਨੂੰਨ ਮੁਤਾਬਕ ਜਿਹੜਾ ਜੇਲ੍ਹ ਭੁਗਤ ਚੁੱਕਿਆ ਉਹਨੂੰ ਉਹਨੂੰ ਕਿਉਂ ਨਹੀਂ ਛੱਡਿਆ ਜਾਂਦਾ? ਰਣਜੀਤ ਸਿੰਘ ਦਾ ਕੇਸ ਡਿਫਰੈਂਟ ਸੀ, ਅਜੇ ਉਸ 'ਤੇ ਕੇਸ ਚੱਲ ਰਿਹਾ ਸੀਗਾ। ਉਹ ਉਦੋਂ ਇਹ ਸੀ ਵੀ ਜੇ ਹੁਣ ਉਹ ਜਥੇਦਾਰ ਲਾ ਦਿੱਤਾ ਜਾਵੇ ਤਾਂ ਉਹਦੀ ਉਹ ਬਚ ਸਕਦਾ ਹੈ, ਕੋਈ ਅੰਦਰਲੀਆਂ ਬਾਹਰੀਆਂ ਗੱਲਾਂ ਹੋਣੀਆਂ ਨੇ, ਅਤੇ ਉਹ ਟੌੜਾ ਸਾਹਿਬ ਨੇ ਉਹ ਫੈਸਲਾ ਲੈ ਲਿਆ, ਉਹ ਬਚ ਵੀ ਗਿਆ, ਆ ਗਿਆ, ਕਿਉਂਕਿ ਜਥੇਦਾਰ ਪੇਸ਼ ਹੀ ਨਹੀਂ ਭੁਗਤਦਾ, ਇਹ ਜਿਹੜੀ ਆ ਕਾਨੂੰਨ ਅੱਗੇ ਪੇਸ਼ ਨਹੀਂ ਹੁੰਦਾ ਜਥੇਦਾਰ ਦੀ, ਅਤੇ ਉਹ ਹੋ ਗਿਆ, ਚਲੋ ਹੋ ਗਿਆ। ਕੱਲ੍ਹ ਨੂੰ ਇਹ ਕੀ ਹੁੰਦਾ? ਪਹਿਲੋਂ ਮੇਰੀ ਜਿਹੜਾ ਬੇਸਿਕ ਕੰਸਰਨ ਹੈ ਉਹ ਰਾਜਵਾਣਾ ਦੀ ਰਿਹਾਈ ਹੈ, ਉਹ ਰਿਹਾਈ ਹੋ ਜਾਏ, ਕਿਉਂਕਿ ਉਹ ਉਹਨੂੰ ਉਮਰ ਕੈਦ 'ਚ ਵਰਤ ਗਿਆ, ਉਮਰ ਕੈਦ 14 ਸਾਲ ਜਿਹੜੀ ਉਹ ਕੱਟ ਕੁੱਟ ਚੁੱਕਿਆ ਬਥੇਰੀ ਕੱਟ ਲਈ, ਹੁਣ ਇਹ ਹੈ ਵੀ ਉਹ ਰਿਹਾ ਹੋ ਕੇ ਆ ਜਾਏ, ਉਸ ਤੋਂ ਬਾਅਦ ਕੀ ਕਰਨਾ? ਉਹ ਅਕਾਲੀ ਦਲ ਦੀ ਸਿਆਸਤ ਦਾ ਹਿੱਸਾ ਹੈ। ਜਦੋਂ ਰਣਜੀਤ ਸਿੰਘ ਹੋਇਆ ਸੀ ਉਹ ਵੀ ਅਕਾਲੀ ਦਲ ਦੀ ਸਿਆਸਤ ਮੁਤਾਬਕ ਹੋਇਆ ਸੀ, ਉਹ ਕੋਈ ਧਰਮ ਮੁਤਾਬਕ ਨਹੀਂ ਸੀ ਹੋਇਆ। ਮੈਂ ਉਹਦੇ 'ਚ ਹਿੱਸੇਦਾਰ ਸੀ, ਮੈਂ ਉਹਦੇ ਹੱਕ ਵਿੱਚ ਸੀ, ਇਹ ਵੱਖਰੀ ਗੱਲ ਹੈ। ਪਰ ਮੈਂ ਪ੍ਰੋਫੈਸਰ ਸਾਹਿਬ ਮੈਂ ਕਿਹੜਾ ਅਲਜਬਰੇ ਦਾ ਸਵਾਲ ਪਾਉਣ ਡਿਆ, ਮੈਂ ਵੀ ਤਾਂ ਅਕਾਲੀ ਦਲ ਦੀ ਸਿਆਸਤ ਦੀ ਗੱਲ ਕਰਨ ਡਿਆ, ਦੱਸਿਓ ਤਾਂ ਜ਼ਰਾ। ਨਹੀਂ, ਅਕਾਲੀ ਦਲ ਦੀ ਸਿਆਸਤ ਜਿਹੜੀ ਹੈ ਨਾ, ਹੁਣ ਅਕਾਲੀ ਦਲ ਸਿਆਸਤ ਜਿਹੜੀ ਹੈ ਉਹ ਕੁਝ ਇੱਕ ਪਰਿਵਾਰ ਦੇ ਹੱਥ 'ਚ ਹੈ, ਮੈਂ ਉਹਦੇ ਬਾਰੇ ਕੁਛ ਨਹੀਂ ਕਹਿਣਾ, ਇੱਥੇ ਉਹ ਇਸ਼ੂ ਵੀ ਨਹੀਂ ਹੈ। ਜਦੋਂ ਰਾਜਵਾਲਾ ਸਾਹਿਬ ਬਾਹਰ ਆ ਗਏ ਉਦੋਂ ਅਕਾਲੀ ਦਲ ਨੇ ਕੀ ਕਰਨਾ ਹੈ, ਸ਼੍ਰੋਮਣੀ ਕਮੇਟੀ ਨੇ ਕੀ ਕਰਨਾ ਹੈ? ਮੈਨੂੰ ਇਹ ਬਹੁਤ ਅਫਸੋਸ ਹੁੰਦਾ ਹੈ ਵੀ ਜਦੋਂ ਤੁਸੀਂ ਵੀ ਸਵਾਲ ਕਰਦੇ ਹੋ ਤੇ ਅਕਾਲੀ ਦਲ ਨੇ ਕੀ ਕਰਨਾ ਦਾ ਕਰਦੇ ਹੋ, ਸ਼੍ਰੋਮਣੀ ਕਮੇਟੀ ਨੇ ਕੀ ਕਰਨਾ ਹੈ? ਜਦੋਂ ਚੌੜਾ ਸਾਹਿਬ ਨੇ ਕੀਤਾ ਉਹਨੇ ਅਕਾਲੀ ਦਲ ਨੂੰ ਪੁੱਛਿਆ, ਕਹਿੰਦਾ ਕਿੱਥੇ? ਮੈਨੂੰ ਨਹੀਂ ਪਤਾ, ਪਰ ਉਹਨਾਂ ਨੇ ਸ਼੍ਰੋਮਣੀ ਕਮੇਟੀ ਪ੍ਰਧਾਨ ਦੀ ਹੈਸੀਅਤ ਵਿੱਚ ਇਹ ਫੈਸਲਾ ਲਿਆ ਸੀ ਤੇ ਕੀਤਾ ਸੀ। ਵੈਸੇ ਵੀ ਜਥੇਦਾਰ ਅਕਾਲ ਤਖ਼ਤ ਜਿਹੜੇ ਲਾਉਂਦੇ ਨੇ, ਅਕਾਲ ਤਖ਼ਤ ਜਿੰਨੀਆਂ ਅਪੁਆਇੰਟਮੈਂਟ ਨੇ ਉਹ ਸ਼੍ਰੋਮਣੀ ਕਮੇਟੀ ਦੀ ਜਿਹੜੀ ਉਹੀ ਕਰਦੀ ਹੈ, ਅਕਾਲੀ ਦਲ ਦੀ ਤੇ ਮਤਲਬ ਉਹ ਕਹਿ ਕੇ ਕਰਵਾਉਂਦਾ ਨਹੀਂ ਕਰਵਾਉਂਦਾ, ਉਹ ਅਲੱਗ ਬਾਤ ਹੈ। ਹੁਣ ਮੈਂ ਇਹ ਸਮਝਦਾ ਇਹ ਹਾਂ ਕਿ ਜਿਹੜੀ ਅਸਲ ਹਿੱਸਾ ਮੇਰੇ ਸਾਹਮਣੇ ਜਿਹੜੀ ਇਹ ਹੈ ਕਿ ਜੇ ਦੇਸ਼ ਦੇ ਕਾਨੂੰਨ ਮੁਤਾਬਕ ਸਾਡੇ ਨਾਲ ਜਿਹੜੀ ਵਧੀਕੀਆਂ ਹੋ ਰਹੀਆਂ ਨੇ, ਇੱਕ ਬੰਦੇ ਅੰਦਰ ਚਲੇ ਗਏ, ਅੰਦਰ ਹੀ ਬੈਠੇ ਨੇ, ਔਰ ਇਹੋ ਜਿਹੇ ਬੰਦੇ ਵੀ ਬੈਠੇ ਨੇ ਜਿਹਨਾਂ ਦੇ ਮੁਕੱਦਮਾ ਹੀ ਨਹੀਂ ਫਾਇਲ ਹੋਇਆ, ਉਦੋਂ ਦੇ ਕਾਨੂੰਨ ਦੇ ਮੁਤਾਬਕ ਉਹਨਾਂ ਦੀ ਪੁੱਛ ਪੜਤਾਲ ਹੀ ਨਹੀਂ ਹੋ ਰਹੀ। ਅਸੀਂ ਤੇ ਇਹ ਮੰਗ ਰਹੇ ਹਾਂ ਵੀ ਕੋਈ ਬੰਦਾ ਜਿਹੜਾ ਦੇਸ਼ ਦਾ ਵਾਸੀ ਹੈ, ਸ਼ਹਿਰੀ ਹੈ, ਉਹਨੂੰ ਦੇਸ਼ ਦੇ ਕਾਨੂੰਨ ਦੇ ਮੁਤਾਬਕ ਡੀਲ ਕਰੋ। ਤੁਹਾਡੇ ਕੋਲ ਜੇ ਮੁਕੱਦਮੇ ਜਿਹੜੇ ਬਣਾ ਸਕਦੇ ਨੇ ਤੁਸੀਂ ਕਰੋ, ਪਰ ਉਹਦਾ ਉਹਦੇ ਮੁਤਾਬਕ ਹੱਲ ਹੋਣਾ ਚਾਹੀਦਾ ਨਾ। ਸਾਰੀ ਦੁਨੀਆਂ ਨਾਲ ਹੋ ਰਿਹਾ ਤੇ ਸਿੱਖਾਂ ਨਾਲ ਇਹ ਵਧੀਕੀ ਹੋਈ ਹੋਈ ਆ। ਮੈਂ ਇਹ ਸਮਝਦਾ ਤੁਰੰਤ ਵਾਲਾ ਦੀ ਗੱਲ ਠੀਕ ਹੈ ਇਹ, ਜੇ ਮੋਦੀ ਸਾਹਿਬ ਸਾਡਾ ਇਹ ਕੰਮ ਕਰਦੇ ਨੇ ਜਾਂ ਮਤਲਬ ਸਾਨੂੰ ਨਿਆਂ ਦਵਾਉਂਦੇ ਨੇ, ਤੇ ਮੋਦੀ ਸਾਹਿਬ ਨੂੰ ਤੇ ਸਾਨੂੰ ਸਮਝ ਕੇ ਪ੍ਰਧਾਨ ਮੰਤਰੀ ਕਿਸੇ, ਵਾਕਈ ਤੁਰੰਤ ਸਿੰਘ ਨੇ ਠੀਕ ਕਿਹਾ ਕਿ ਪ੍ਰਧਾਨ ਮੰਤਰੀ ਕਿਸੇ ਕੌਮ ਦਾ ਨਹੀਂ ਹੁੰਦਾ, ਪ੍ਰਧਾਨ ਮੰਤਰੀ ਕਿਸੇ ਪਾਰਟੀ ਦਾ ਨਹੀਂ ਹੁੰਦਾ। ਜਦੋਂ ਪ੍ਰਧਾਨ ਮੰਤਰੀ ਇਲੈਕਟ ਹੋ ਜਾਂਦਾ ਉਸ ਤੋਂ ਬਾਅਦ ਉਹ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ। ਜਿਹੜੇ ਸਾਡੇ ਭਾਈਚਾਰਾ ਗਿਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਗਿਆ, ਤੇ ਉਹਦੇ ਕੋਲ ਅਸੀਂ ਆਸ ਵੀ ਉਹੀ ਕਰ ਰਹੇ ਹਾਂ, ਮਤਲਬ ਵੀ ਕੀਤਾ। ਤੇ ਮੈਨੂੰ ਲੱਗਦਾ ਇਹ ਹੈ ਕਿ ਜਦੋਂ ਇਸ ਵੇਲੇ ਜਿਹੜੀ ਮੇਰੀ ਗੱਟ ਫੀਲਿੰਗ ਹੈ ਉਹ ਇਹ ਹੈ ਕਿ ਇਸ ਵੇਲੇ ਨਾ RSS ਇੱਕ ਬਾਲੀ ਦੇ ਤੌਰ 'ਤੇ ਨਾ ਭਾਜਪਾ ਸਰਕਾਰ ਦੇ ਤੌਰ 'ਤੇ ਸਿੱਖਾਂ ਨਾਲ ਨਹੀਂ ਲੜਨਾ ਚਾਹੁੰਦੇ, ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਮੈਂ ਜੇ ਸਿੱਖ ਦੇ ਤੌਰ 'ਤੇ ਸੋਚਦਾ ਤੇ ਫਿਰ ਕਿਸੇ ਕਨਫਲਿਕਟ 'ਚ ਪੈਣ ਦੀ ਮੈਨੂੰ ਕੀ ਲੋੜ ਹੈ ਭਾਈ? ਅਸੀਂ ਉਹਨਾਂ ਕੋਲ ਆਸ ਕਰਦੇ ਹਾਂ, ਤੇ ਮੈਂ ਸਮਝਦਾ ਕਿ ਜਿਹੜੇ ਤਰਲੋਚਨ ਸਿੰਘ ਵਰਗੇ ਬੰਦੇ ਜਿਹਨਾਂ ਦੀ ਰਸਾਈ ਉੱਥੇ ਤੇ ਗੱਲ ਸੁਣਦਾ ਕੋਈ, ਤੇ ਉਹਨਾਂ ਨੂੰ ਇਹ ਗੱਲ ਇਸ ਪਾਸੇ ਲਿਆਉਣੀ ਚਾਹੀਦੀ ਹੈ ਵੀ ਸਾਨੂੰ ਕਾਨੂੰਨ ਮੁਤਾਬਕ ਜੋ ਮਿਲਦਾ ਉਹ ਤੇ ਦੇ ਦਿਓ। ਅੱਛਾ ਮੈਂ ਕਰ ਹੀ ਨਹੀਂ ਰਹੇ, ਨਹੀਂ ਠੀਕ ਹੈ ਠੀਕ ਹੈ, ਬਾਈਡਿੰਗ ਸਾਡੇ ਤੇ ਇਹ ਐਲੀਗੇਸ਼ਨ ਲੱਗਿਆ ਕਿ ਲਾਇਆ ਬਾਈਡਿੰਗ ਨਹੀਂ ਰਹੇ, ਉਹ ਸਾਡੀ ਇੱਕ ਸਿਆਸਤ ਦਾ ਹਿੱਸਾ ਸੀਗਾ। ਅਸੀਂ ਲਾ ਅਬਾਈਡਿੰਗ ਹਾਂ, ਅਸੀਂ ਚੰਗੇ ਸ਼ਹਿਰੀ ਹਾਂ, ਅਸੀਂ ਦੁਨੀਆਂ ਭਰ ਵਿੱਚ ਮਲਟੀ ਕਲਚਰ 'ਚ ਜਾ ਕੇ ਗੱਲ ਸਾਬਤ ਕਰ ਦਿੱਤੀ ਹੈ ਕਿ ਜਿੱਥੇ ਵੀ ਸਿੱਖ ਗਿਆ ਹੈ ਉਹਨੇ ਉਸ ਦੇ ਦੇਸ਼ ਦੀ ਜਿਹੜੀ ਕਾਨੂੰਨ ਦੀ ਪਾਲਣਾ ਜਿਹੜੀ ਹੈ ਉਹ ਤਨਦੇਹੀ ਨਾਲ ਕੀਤੀ ਹੈ। ਇਹੋ ਹੀ ਉਹਦੀ ਤਰੱਕੀ ਦਾ ਰਾਜ ਹੈ, ਇਹੋ ਹੀ ਉਹਦੀ ਇੱਜ਼ਤ ਦਾ ਰਾਜ ਹੈ। ਸਰਦਾਰ ਸਾਹਿਬ ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ, ਮੈਂ ਸਰਦਾਰ ਤਰਲੋਚਨ ਸਿੰਘ ਹੋਰਾਂ ਨੂੰ ਇਹ ਵੀ ਪੁੱਛਣਾ ਚਾਹੁੰਦਾ। ਸਰਦਾਰ ਸਾਹਿਬ ਜੰਮੂ ਕਸ਼ਮੀਰ ਦੇ ਮਾਮਲੇ 'ਚ ਕੁਝ 2-3 ਚੀਜ਼ਾਂ ਸਾਹਮਣੇ ਉੱਭਰ ਕੇ ਆ ਰਹੀਆਂ ਸੀਗੀਆਂ ਕਿ ਉੱਥੇ ਸਿੱਖਾਂ ਨੂੰ ਨੁਮਾਇੰਦੇ ਵਜੋਂ ਮੰਗੀ ਤਾਂ ਰਿਜ਼ਰਵੇਸ਼ਨ ਜਾਰੀ ਸੀ ਕਿ 1-2 ਸੀਟਾਂ ਰਿਜ਼ਰਵ ਕਰ ਦਿਓ, ਪਰ ਧਰਮ ਦੇ ਨਾਂ ਤੇ ਰਿਜ਼ਰਵ ਹੋਣੀਆਂ ਔਖੀਆਂ ਨੇ। ਉੱਥੇ ਜੇ ਨੋਮੀਨੇਸ਼ਨ ਕੋਈ ਹੁੰਦੀ ਹੈ ਤੇ ਸਿੱਖ ਨੂੰ ਤਰਜੀਹ ਦਿੱਤੀ ਜਾ ਸਕਦੀ ਹੈ। ਦੂਜੀ ਗੱਲ, ਉੱਥੇ ਭਾਸ਼ਾ ਦਾ ਮਾਮਲਾ ਪੈਂਡਿੰਗ ਚੱਲਦਾ ਕਿ ਪੰਜਾਬੀ ਭਾਸ਼ਾ ਨੂੰ ਤੁਸੀਂ ਦਰਕਿਨਾਰ ਕਿਉਂ ਕੀਤਾ, ਤੇ ਤੀਜਾ ਸਵਾਲ ਇਹ ਸੀਗਾ ਕਿ ਨੌਕਰੀਆਂ 'ਚ ਸਿੱਖਾਂ ਨੂੰ ਰਾਖਵਾ ਕਰਨ ਜਾਂ ਜਿਹੜੇ ਕਸ਼ਮੀਰੀ ਪੰਡਿਤ ਸੀ ਜੋ ਉਹਨਾਂ ਦਾ ਪੈਕੇਜ ਸੀ ਉਹਦੇ 'ਚੋਂ ਸਿੱਖ ਬਾਹਰ ਕਿਉਂ, ਇਹਨਾਂ ਮਾਮਲਿਆਂ ਤੇ ਵੀ ਕੋਈ ਗੱਲ ਚੱਲੀ। ਦੂਜੀ ਗੱਲ ਜਿਹੜਾ ਮੈਨੂੰ ਹੋਰ ਦਿਲਚਸਪੀ ਨਾਲ ਜਾਣਨਾ ਹੈ ਕਿ ਪੰਜਾਬ ਨੂੰ ਰਾਜਧਾਨੀ ਦੇਣ ਦਾ ਵੀ ਮਾਮਲਾ ਕਿਤੇ ਉੱਠਿਆ, ਕੀ ਪੰਜਾਬ ਦੇ
जिहड़े पाणियां दा मामला भी उठिया। मैनूं इह वी जरूर दस दिओ कि कदे अकाली दल इह मामले उठाउंदा हुंदा सी, अजकल किद्दां इहनूं समझीए। सियासी तौर ते भाजपा भी सियासी जमात है और सरकारां जिहड़ियां उह चाहुंदियां हुंदियां कि कोई सियासी भाईवाली बणे, ते कल दी इलैक्शन च सुणिया कि भाजपा ने अकाली दल वल फिर थोड़ा जिहा नरम गोशा रखिया ते हत्थ वधाया, तुसीं इह सब चीज़ां नूं किवें देखिया? देखो जी, बड़ा अच्छा तुसीं सवाल करदे हो, चंगी बहस हो रही है, बड़ी पॉजिटिव। मैं इस गल ते खुश हाँ कि असीं जो बोल रहे हैं ये इन द इंटरस्ट ऑफ द सिख बोल रहे हैं, ना कि किसी पोलीटिकल पार्टी या परसनल गल लई। कश्मीर का सिखां का मैं क्योंकि चेयरमैन मनाटी कमीशन के तौर पर बड़ी बारी श्रीनगर गया, बड़ी बारी मुलाकात हुई कि सिखां की उत्थे नुमाइंदगी नहीं है, ना असैम्बली ना कौंसल है। पहला जो असैम्बली एम एल ए होंगे जिसके केवल सर रणजीत सिंह इलैक्ट होया, वह तीन चार हुकूमतों का मिनिस्टर बनया, उस तो बाद एक सर हरबंस सिंह बने, एक सरदार जी होर बने, ये इलैक्ट होए। लेकिन हुण जिहड़ी इलैक्शन है सिख का एज एम एल ए इलैक्ट होना बड़ा मुश्किल है। जिहड़े उत्थों दे सिख संस्थावां है उन्होंने बड़ी कोशिश की कि जी सिखां दी सीटां रिजर्व करो, पर इंडियन कॉन्स्टिट्यूशन विच धर्म के नाते सीट रिजर्व नहीं हो सकती, केवल सीट रिजर्व होंदी है शड्यूल कास्ट या शड्यूल ट्राइब लई। सो वो मेरे ख्याल मैं सिखां नूं वी कहा भी तुसीं ये मंग ये गलत है, ये किसी ने मननी नहीं, ये चैलेंज हो सकती है। तो यह जो डीलिमिटेशन कमीशन है, मैं कह सर कुलदीप सिंह खुद उसके चेयरमैन रहे जज, इन्हों नूं पुछ लो, उन्होंने राय लै लो। दूसरी उत्थे शायद तुहाडे ने तुसीं बड़ा अच्छा पॉइंट लिया कि जिहड़ा कश्मीर साडा पाकिस्तान कोल है उहदे नां दीआं सीटां वखरीआं रखीआं गईआं कि जदों उह शामिल होएगा तां उह सीटां दी इलैक्शन होएगी तां उह आउणगे। तां उह सिखां दी इह डिमांड है कि शायद उहदे नां ते कुछ सीटां नामीनेट हो जाण, बई इन ल्यू ऑफ दैट कि जिहड़ीआं सीटां दी राखवीआं रखीआं तां उहनां विच सिखां नूं हिस्सा दित्ता जावे। मर कि इह गल जिहड़ी है आलमोस्ट मेरा ख्याल है ठीक हो सकदी है, क्योंकि पर होम मिनिस्टर भी प्राइम मिनिस्टर भी इज अवेयर ऑफ दिस, तो मैं लगता थोड़ा बहुत इस बारे पॉजिटिव जवाब, यह मैं पक्का तो नहीं कहता पर जवाब है। तो हूँ भी जी मीटिंग हुई ये भी कश्मीर का इशू आया, तो फिर मोदी जी ने उत्थ जो कश्मीर के प्रधान मैं मिलाया कि जी श्रीनगर तो आए हैं, वो कहते नहीं इसकी बात हो रही है, होम मिनिस्टर कर रहे हैं तो इसका अच्छा ठीक होगा। लेकिन जी पंजाबी लैंग्वेज है, ये बहुत जरूरी सवाल तुम्हें किया, लेकिन जदों पार्लीमेंट च एक्ट बनया अबाउट द लैंग्वेज ऑफ कश्मीर, उदों बड़ी रौला पाने के बावजूद भी ये साढ़े जिहड़े अपनी मिनिस्टर भी उत्थे कैबिनेट मिनिस्टर सी उदों भईवाल सन, तां उहदे पंजाबी ऐड नहीं हो सकी। बाकी तीनों लैंग्वेज नूं उन्होंने मानता दे दित्ती लेकिन पंजाबी नूं नहीं दित्ती, इसलिए एक्ट बन चुके है उहदे च पंजाबी नहीं है। हाँ ये कहता गया कि इसका ध्यान रखा जाएगा, लेकिन मेरी यह राय है, मैं जिन्हें सिंह मैं आए कश्मीर वाले मैं उन्होंने नाल एक डेपूटेशन भी गया, एटलीस्ट जो स्टेट गवर्नमेंट की पावर है गवर्नर इस वेल पावर वो एक आर्डर कर सकता है पंजाबी अकैडमी बनाने का, पंजाबी लैंग्वेज टीचर लगाने का, पंजाबी होर वो आर्डर स्टेट कर सकती है विदाउट एक्ट इवन, ये मेरा ख्याल है ये हो सकता और इस पास गल चल रही है, ये ताकि हो जाए। बाकी रही नौकरियां की, डॉक्टर मनमोहन सिंह के टाइम एक पैकेज बनया सी कि जेड़े माइग्रेंट ये जो कम्यूनिटी है उन्होंने कोई एक पैकेज नौकरियां दिता जाए, वो पैकेज पहला तो पेंडिंग ही पिया रहा, वो हुण आके खुलिया, जो खुलिया वह सारा क्रैडिट वो लै गए अपना कश्मीरी पंडित, उस सिखां नूं कुछ नहीं मिलिया। ये बहुत गलत होया फैसला। देखो कश्मीरी पंडित तो निकलिया, निकल के बाहर रहिंदा है, उन्होंने सारिया फैसिलिटियां मिलियां होर दित्तियां जाण, असीं उसके खिलाफ नहीं, लेकिन जिहड़े सिख 70,000 वैली च बैठे ये दौड़े नहीं, जे वह दौड़ जाते तो उत्थे आलमोस्ट मुस्लिम स्टेट बन गई सी। भी सिखां दी ये कुरबानी है कि जे 70,000 बंदा उत्थे मरदा भी रहा, गोलियां भी चलिया, ये बैठे रहे, इन्हों कोई क्रैडिट मिले ही नहीं, तो नौकरियां भी बेचारे तरसते हैं। सो ये एक सानू जोर ला के ये सारे जिन्हें सिख जिन्हें भी है मैं सब नू बेनती करना कि जिहड़ा उत्थे सिख रहिंदा उन्हें नौकरी नहीं है, ये नौकरी दवाई जाए चाहे किसी हालत में कोई रस्ता लभ के दवाई जाए। ये मेरे ख्याल में क्योंकि जो होम मिनिस्टर पिछले गए थे जम्मू वो कुछ वैसे भी घर आए, तो हूँ मैं लगता है फॉलोअप हो सकता और बड़ी कश्मीरी सारे जिहड़ियां उत्थे ग्रुप कट्ठे हैं वो भी डिमांड करते हैं, तुसीं भी हुण इहनूं इनिशिएट किया। मेरी सब नू बेनती है कि जिहड़े साडे दरअसल एक मुश्किल उत्थे आ जांदी, फिर मैं बोलदा तुसीं कई लोग कहिंदे कि 20 MP पंजाब दे इह तां बोलदे नहीं कदे इकट्ठे हो के, ਵੀ ਕਦੇ ਜੁਆਇੰਟ ਮੀਟਿੰਗ ਕਰਨ ਅਬਵ ਪਾਰਟੀ ਲਾਈਨ ਵੀ ਅਸੀਂ ਆਏ ਹਾਂ ਇਹ ਕੰਮ ਕਰ ਦਿਓ ਪੰਜਾਬੀਆਂ ਦਾ, ਆਪਣਾ ਕਸ਼ਮੀਰੀਆਂ ਦੀ ਵਿਚਾਰ ਦੀ ਬਾਂਹ ਕੌਣ ਫੜੇ, ਨਾ ਉਹਨਾਂ ਦਾ MLA ਨਾ ਉਹਨਾਂ ਦਾ MP। ਸੋ ਇਹ ਅਸੀਂ ਲੋਕ ਤੁਸੀਂ ਸਵਾਲ ਮੈਂ ਸਰਦਾਰ ਸਾਹਿਬ ਇਹੀ ਤਾਂ ਸਵਾਲ ਕਰ ਰਿਹਾ ਸੀ ਕਿ ਕਿਸੇ ਸਮੇਂ ਪੰਜਾਬ ਦੇ ਵਿੱਚ ਅਕਾਲੀ ਦਲ ਵੱਲ ਵੇਖਿਆ ਜਾਂਦਾ ਸੀ ਕਿ ਇਹ ਕੇਂਦਰ ਨਾਲ ਗੱਲਬਾਤ ਚਲਾਉਣ ਸਿੱਖ ਮਾਮਲਿਆਂ ਤੇ,
ਪੰਜਾਬ ਦੇ ਮਾਮਲਿਆਂ ਦੇ ਨਾਲ ਨਾਲ ਸਿੱਖ ਮਾਮਲੇ ਤਰਜੀਹੀ ਤੌਰ ਤੇ ਉਹਨਾਂ ਦੀ ਜ਼ਿੰਮੇਵਾਰੀ ਮੰਨ ਲਈ ਜਾਂਦੀ ਸੀ। ਹੁਣ ਅਕਾਲੀ ਦਲ ਦੀ ਗੱਲ ਟੁੱਟ ਗਈ ਆ ਬੀਜੇਪੀ ਨਾਲੋਂ, ਭਾਵੇਂ ਆ ਜੁੜੀ ਆ ਥੋੜੀ ਜੀ। ਹੁਣ ਇਹ ਬੀਜੇਪੀ ਸਿੱਧੇ ਤੌਰ ਤੇ ਮਾਮਲੇ ਐਡਰੈਸ ਕਰਕੇ ਇਹਦਾ ਕ੍ਰੈਡਿਟ ਲੈਣਾ ਚਾਹੁੰਦੀ ਆ, ਉਹ ਆਪਣੀ ਬੀਜੇਪੀ ਦੀ ਸਿੱਖ ਲੀਡਰਸ਼ਿਪ ਕਾਂਗਰਸ ਵਾਂਗ ਬਣਾਉਣਾ ਚਾਹੁੰਦੀ ਹੈ, ਜਿੱਦਾਂ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਸਿੱਖ ਚਿਹਰਾ ਰੱਖ ਕੇ ਅੱਗੇ ਵਧਾ ਕੇ ਦੋ ਵਾਰੀ ਰਾਜ ਕਰ ਲਿਆ ਆਪਣਾ ਬੇਅੰਤ ਸਿੰਘ ਤੋਂ ਬਾਅਦ। ਤੀਜੀ ਗੱਲ ਇਹ ਆ ਕਿ ਜੇ ਹੁਣ ਅਕਾਲੀ ਲੀਡਰਸ਼ਿਪ ਉਹ ਬੀਜੇਪੀ ਦੇ ਨਾਲ ਨਹੀਂ ਤਾਂ ਉਹ ਸਿੱਖ ਲੀਡਰਸ਼ਿਪ ਉਭਾਰ ਲੈਣਗੇ, ਤੁਹਾਨੂੰ ਲੱਗ ਰਿਹਾ ਇਸ ਤਰ੍ਹਾਂ ਦਾ ਕੁਛ? ਜਿਵੇਂ ਮਨਜਿੰਦਰ ਸਿੰਘ ਸਿਰਸਾ ਦਾ ਵਾਰ ਵਾਰ ਜ਼ਿਕਰ ਆਉਂਦਾ ਹੈ, ਉੱਥੇ ਹੁਣ ਕਾਲਕਾ ਵੀ ਨਾਲ ਖੜੇ ਆ, ਇਹ ਦਿੱਲੀ ਦੇ ਨੇ, ਪੰਜਾਬ ਦੇ ਵਿੱਚੋਂ ਕੌਣ ਅਮਰਜ ਹੋਣਗੇ? ਤੁਸੀਂ ਦੇਖਦੇ ਹੋ ਵੀ ਇਹਦੇ ਚ ਢੀਂਡਸਾ ਜਾਂ ਬਾਕੀ, ਜਾਂ ਤੁਸੀਂ ਸਾਰੇ ਇਹਨੂੰ ਕਿਵੇਂ ਵੇਖ ਰਹੇ ਹੋ? ਆਉਂਦੇ ਦਿਨਾਂ ਚ ਕੇਂਦਰ ਨਾਲ ਅਗਲੀ ਗੱਲਬਾਤ ਦੇ ਵਿੱਚ ਉਹ ਆਪਣੇ ਕੁਛ ਚਿਹਰੇ ਵੀ ਰੱਖਣਗੇ ਜਾਂ ਸਿੱਧਾ ਐਡਰੈਸ ਕਰਨਗੇ ਮਾਮਲਿਆਂ ਨੂੰ? ਦੇਖੋ ਰੰਧਾਵਾ ਜੀ, ਬੜਾ ਵੱਡਾ ਇਸ਼ੂ ਹੈ ਜੋ ਬਲਕਾਰ ਬੋਲਿਆ, ਇਹਨੂੰ ਮੈਂ ਫਾਲੋ ਕਰਦਾ। ਗੱਲ ਇੱਕ ਬੇਸਿਕ ਸਿੱਖ ਨਹੀਂ ਸਮਝ ਪਾਇਆ, ਅਸੀਂ ਕਈ ਪੋਲੀਟੀਕਲ ਪਾਰਟੀਆਂ ਨੂੰ ਐਂਟੀ ਸਿੱਖ ਕਰਾਰ ਦੇਣ ਦਾ ਫਤਵਾ ਦੇ ਦਿੰਦੇ ਹਾਂ ਬਿਨਾਂ ਮਤਲਬ ਤੋਂ। ਸਿੱਖ ਕਿਸੇ ਪੋਲੀਟੀਕਲ ਪਾਰਟੀ ਜਾਏ, ਜੇ ਹਰਕਿਸ਼ਨ ਸਿੰਘ ਸੁਰਜੀਤ ਸਾਰੀ ਉਮਰ ਸੀ ਪੀ ਐਮ ਦਾ ਪ੍ਰਧਾਨ ਬਣ ਸਕਦਾ ਤਾਂ ਉਹ ਵੀ ਤਾਂ ਸਿੱਖ ਰਿਹਾ, ਜੇ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਬਣ ਕੇ ਤਾਂ ਸਿੱਖ ਰਿਹਾ। ਜੇ ਸਾਡੀ ਇਹ ਕਿਉਂ ਭਾਵਨਾ ਹੁੰਦੀ ਜੇ ਫਲਾਣੀ ਪੋਲੀਟੀਕਲ ਪਾਰਟੀ ਜਾਵਾਂਗੇ ਉਹ ਐਂਟੀ ਸਿੱਖ? ਹਰ ਪੋਲੀਟੀਕਲ ਪਾਰਟੀ ਜਿਹਨੂੰ ਮਾਨਤਾ ਹੈ ਇੰਡੀਆ 'ਚ, ਉਹਦੇ 'ਚ ਹਰ ਸਿੱਖ ਜਾ ਸਕਦਾ? ਨਹੀਂ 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 ਸਰਦਾਰ ਸਾਹਿਬ, ਮੈਂ ਉਹੀ ਕਹਿਣ ਲੱਗਾ, ਕਿਸੇ ਨੂੰ ਕੋਈ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਕਿ ਬੀਜੇਪੀ 'ਚ ਸਿੱਖ ਹੋਣ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਕਿ ਬੀਜੇਪੀ ਦਾ ਇੱਕ ਬਕਾਇਦਾ ਸਿਆਸੀ ਜਿਹੜਾ ਇੱਥੇ ਮਾਹੌਲ ਬਣ ਜਾਏ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਸਵਾਲ ਤੇ ਇਸ ਗੱਲ ਦਾ ਹੈ ਕਿ ਜਦੋਂ ਵਿਚਾਰਧਾਰਾਵਾਂ ਟਕਰਾਉਂਦੀਆਂ ਨੇ, ਉਹਨਾਂ ਦੇ ਨਿਬੇੜੇ ਕਿੱਥੇ ਹੋਣਗੇ? ਸਵਾਲ ਤਾਂ ਇਹ ਆ ਕਿ ਭਾਵਨਾ ਦਿਸ ਰਹੀ ਆ ਕਿ ਉਹ ਸਿੱਖਾਂ ਨੂੰ ਨਾਲ ਰੱਖਣਾ ਚਾਹੁੰਦੇ ਆ, ਪਰ ਵੱਡਾ ਮਸਲਾ ਇਹ ਆ, ਤੁਸੀਂ ਠੀਕ ਕਿਹਾ, ਇਲੈਕਸ਼ਨ ਲੰਘ ਗਈ, ਜੇ ਇਲੈਕਸ਼ਨ ਤੋਂ ਬਾਅਦ ਹੁਣ ਕੁਝ ਕਾਰਨਾਂ ਤੇ ਅੱਗੇ ਕਾਰਵਾਈ ਪੈਂਦੀ ਆ ਤਾਂ ਲੋਕ ਸਮਝਣਗੇ ਕਿ ਸਿਰਫ ਨਰੋਲ ਵੋਟਾਂ ਲੈਣ ਲਈ ਨਹੀਂ ਸੀਗਾ। ਮੈਂ ਫਿਰ ਪੁੱਛਦਾ ਕਿ ਬਾਦਲ ਕਿਆਂ ਨੂੰ ਇੱਕ ਵਾਰੀ ਫਿਰ ਸਪੋਰਟ ਮਿਲੀ ਆ ਬੀਜੇਪੀ ਦੀ, ਕਿ ਉਹ ਨਵੀਂ ਲੀਡਰਸ਼ਿਪ ਉਭਾਰਨਗੇ ਤੁਹਾਨੂੰ ਲੱਗਦਾ ਜਾਂ ਪੁਰਾਣੀ ਲੀਡਰਸ਼ਿਪ ਨਾਲ ਸਾਰਨਗੇ? ਦੇਖੋ, ਮੈਨੂੰ ਅੱਜ ਹੀ ਸਰਸਾ ਜੀ ਦਾ ਫੋਨ ਆਇਆ, ਮੈਂ ਪੋਜ਼ਿਟਿਵ ਸਮਝਣਾ ਕਿ ਦੁਬਾਰਾ ਪ੍ਰਧਾਨ ਮੰਤਰੀ ਨੂੰ ਇੱਕ ਇੰਟੈਲੈਕਚੁਅਲ ਸਿੱਖਾਂ ਦਾ ਡੈਪੂਟੇਸ਼ਨ ਹੋਰ 8-10 ਦਿਨਾਂ ਜਾਵੇ, ਇਹ ਉਹ ਐਗਰੀ ਕਰ ਗਏ। ਮੈਂ ਉਹ ਪਹਿਲੀ ਵਾਰੀ ਮੈਂ ਉਸ ਡੈਪੂਟੇਸ਼ਨ ਮੈਂ ਸੋਚਿਆ ਸੀ ਵੀ ਇਕੱਠੇ ਜਾਣਗੇ, ਫਿਰ ਉਹ ਆ ਗਿਆ ਜੀ ਇਕੱਠੇ ਨਹੀਂ, ਪਹਿਲਾਂ ਧਾਰਮਿਕ ਜਾਣ ਤੇ ਫਿਰ ਹੁਣ ਇੱਕ, ਜੇ ਸਿੱਖ ਇੰਟੈਲੈਕਚੁਅਲ ਜਾਣਗੇ ਵੱਡੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਟਾਪ ਬ੍ਰੇਨ ਹੈ ਸਾਡੇ, ਚਾਹੇ ਉਹ ਰਿਟਾਇਰਡ ਹੈ, ਚਾਹੇ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਹੈ, ਚਾਹੇ ਚੰਗੇ ਵਕੀਲ ਹੈ, ਚੰਗੇ ਬੈਂਕਾਂ ਦੇ ਚੇਅਰਮੈਨ ਹੈ, ਇਹ ਸਾਰੇ ਇਕੱਠੇ ਹੋ ਕੇ ਜਾਣ। ਮੈਂ ਚਾਹੁੰਦਾ ਜਿਹੜਾ ਇਹ ਡਾਇਲਾਗ ਹੁਣ ਚੱਲ ਪਈ, ਇਹ ਚੱਲਦੀ ਰਹੇ, ਤਾਂ ਜਿਹੜੇ ਤੁਸੀਂ ਮਸਲੇ ਰੱਖੇ ਹੈ ਉਹ ਹਰ ਡਾਇਲਾਗ 'ਚੋਂ ਕੋਈ ਨਾ ਕੋਈ ਪੋਜ਼ਿਟਿਵ ਹੋਰ ਗੱਲ ਨਿਕਲੇਗੀ। ਔਰ ਪੀ ਐਮ ਜਦੋਂ ਪੋਜ਼ਿਟਿਵ ਹੈ ਔਰ ਆਰ ਐਸ ਐਸ ਪੋਜ਼ਿਟਿਵ ਹੈ ਤਾਂ ਅਸੀਂ ਉਹਦਾ ਬੈਨੀਫਿਟ ਲਈਏ। ਬਾਕੀ ਤੁਸੀਂ ਹਰ ਵਾਰੀ ਆਪਾਂ ਕਹਿੰਦੇ ਹਾਂ ਅਕਾਲੀ ਲੀਡਰਸ਼ਿਪ, ਮੇਰੇ ਖਿਆਲ ਵਿੱਚ ਹੁਣ ਜਿਹੜੀ ਸਿੱਖ ਲੀਡਰਸ਼ਿਪ ਹੈ ਇੰਡੀਆ ਦੀ, ਉਹ ਬਾਹਰਲੇ ਸਟੇਟਾਂ 'ਚ ਅਕਾਲੀ ਹੈ ਹੀ ਨਹੀਂ, ਅਸੀਂ ਉਹਨੂੰ ਕਿਉਂ? ਜਿਹੜਾ ਸਿੱਖ ਬਾਹਰ ਵੱਸਦਾ ਉਹਦੇ ਵੀ ਸੁਣੋ, ਹੁਣ ਯੂਪੀ ਇਲੈਕਸ਼ਨ ਹੋ ਰਹੀ ਹੈ, ਕਿੰਨਾ ਲੱਖ ਸਿੱਖ, ਇਕੱਲੇ ਕਾਨਪੁਰ 'ਚ 2.5 ਲੱਖ ਸਿੱਖ ਰਹਿੰਦਾ, ਅਤੇ ਉਹਨਾਂ ਦੀ ਕੌਣ ਬਾਗਡੋਰ ਫੜੇ? ਹੁਣ ਰਾਜਸਥਾਨ ਕਦੇ ਇਲੈਕਸ਼ਨ ਹੋਈ, ਉਹਦੇ 25 ਲੱਖ ਸਿੱਖ ਰਹਿੰਦਾ, ਉਹਨਾਂ ਦੀ ਕੌਣ ਹੈ? ਸੋ ਜਿਹੜਾ ਸਿੱਖ ਇੰਡੀਆ ਦਾ ਹੈ ਉਹ ਇਕੱਲਾ ਅਕਾਲੀ ਨਾ ਸਮਝੋ। ਇਹੀ ਸਾਡੀ ਗਲਤਫਹਿਮੀ ਰਹੀ ਕਿ ਅਕਾਲੀ ਦਲ ਡਿਸਾਈਡ ਕਰੇ ਬੰਬੇ ਦੇ ਸਿੱਖ ਦਾ, ਅਕਾਲੀ ਦਲ ਡਿਸਾਈਡ ਕਰੇ ਬੰਗਾਲ ਦਾ। ਦੇਖੋ, ਇਸ ਕਰਕੇ ਸਾਰੇ ਇੰਡੀਆ ਦੇ ਸਿੱਖਾਂ ਦੀ ਡਿਫਰੈਂਟ ਪਾਰਟੀਆਂ 'ਚ ਹੋਣ, ਲੇਕਿਨ ਫਾਰ ਸਿੱਖ ਕਾਜ਼ ਇਕੱਠੇ ਹੋਣ, ਇਕੱਠੇ ਹੋ ਕੇ ਮੰਗ ਕਰਨ, ਔਰ ਜੇ ਗੌਰਮੈਂਟ ਪੋਜ਼ਿਟਿਵ ਹੈ ਆਈ ਥਿੰਕ ਅਸੀਂ ਅਚੀਵਮੈਂਟ ਕਰਾਂਗੇ। ਤੁਹਾਡੇ ਵਰਗੇ ਇਹ ਜਿਹੜੀ ਟੀ ਚੈਂਜਲਰ, ਉਹ ਵੀ ਇਸ ਗੱਲ ਦਾ ਉਦਾਹਰਾ ਦੇਣ ਕਿ ਸਿੱਖ ਐਜ ਏ ਸਿੱਖ ਇਕੱਠੇ ਹੋ ਕੇ ਜਾਓ ਆਫ ਆਲ ਪੋਲੀਟੀਕਲ ਪਾਰਟੀ। ਮੈਂ ਤਾਂ ਸਮਝਣਾ ਇਸ ਨਾਲ ਸਾਨੂੰ ਬੈਨੀਫਿਟ ਜ਼ਿਆਦਾ ਮਿਲਣ ਦਾ ਆਸ ਹੈ। ਪ੍ਰੋਫੈਸਰ ਬਲਕਾਰ ਸਿੰਘ, ਜਾਂਦੇ ਜਾਂਦੇ ਕੀ ਕਹਿੰਦੇ ਹੋ? ਮੈਂ ਸਿੰਪਲ ਇਹ ਨਹੀਂ ਗੱਲ ਕਹਿਣਾ ਚਾਹੁੰਦਾ ਕਿ ਇੱਕ ਸਿੱਖ ਧਰਮ, ਸਿੱਖ ਭਾਈਚਾਰਾ ਜਿਹਨੂੰ ਪੰਜਾਬੀਅਤ ਕਹਿੰਦੇ ਹਾਂ ਅਸੀਂ, ਤੇ ਮਤਲਬ ਤੇ ਸਿੱਖ ਪੋਲੀਟਿਕਸ, ਇਹ ਤਿੰਨੇ ਅਲੱਗ ਅਲੱਗ ਨੇ ਜੀ। ਸਿੱਖ ਸਿਆਸਤ ਦੇ ਪੈਰੋਂ ਜਿਹੜੀਆਂ ਨੇ ਉਹ ਪੰਜਾਬ ਸਮੱਸਿਆਵਾਂ ਪੈਦਾ ਹੁੰਦੀਆਂ ਨੇ। ਜਿਹੜਾ ਗਰੁੱਪ ਮਿਲਿਆ ਇਹਨਾਂ ਦਾ ਉੱਥੇ ਸਿਆਸਤ ਨਹੀਂ ਹੋਈ, ਜਿਹੜਾ ਅੱਗੇ ਗਰੁੱਪ ਮਿਲਦਾ ਉਹਨੂੰ ਸਿਆਸਤ ਨਹੀਂ ਕਰਨੀ ਚਾਹੀਦੀ। ਪਰ ਇਹ ਭਾਈਚਾਰੇ ਦੇ ਐਂਗਲ ਤੋਂ ਇਹ ਦੇਖ ਲੈਣਾ ਚਾਹੀਦਾ ਹੈ ਕਿ ਐਜ ਸਿੱਖ ਅਸੀਂ ਮਤਲਬ ਸਾਰੀ ਦੁਨੀਆਂ ਨੂੰ ਇਹ ਦੱਸ ਰਹੇ ਹਾਂ ਕਿ ਅਸੀਂ ਮਤਲਬ ਹੈਗੇ ਹਾਂ ਗਲੋਬਲ ਸਿਟੀਜ਼ਨ, ਸਾਡਾ ਗਲੋਬਲ ਸਿਟੀਜ਼ਨ ਵਰਗਾ ਰੋਲ ਹੈ ਇਸ ਵੇਲੇ। ਸਿੱਖ ਜਿੱਥੇ ਬੈਠਾ ਉਹ ਗੁਰੂ ਸਿੱਖ ਧਰਮ ਦਾ ਅੰਬੈਸਡਰ ਵਾਂਗ ਬੈਠਾ ਹੈ ਮਤਲਬ ਦੁਨੀਆ ਭਰ ਵਿੱਚ, ਔਰ ਉਹਨੇ ਪੋਜ਼ਿਟਿਵ ਕੰਟਰੀਬਿਊਸ਼ਨ ਕੀਤੀ ਹੈ। ਉਹ ਪੋਜ਼ਿਟਿਵ ਕੰਟਰੀਬਿਊਸ਼ਨ ਹਿੰਦੁਸਤਾਨ 'ਚ ਕਿਉਂ ਨਾ ਹੋਵੇ? ਸਿਆਸਤ ਸਿਆਸਤ ਸਿੱਖ, ਦੇਖੋ ਹਿੰਦੂ ਤੇ ਹਿੰਦੂ ਸਿਆਸਤ, ਇਹ ਦੋ ਚੀਜ਼ਾਂ ਨੇ ਜੀ। ਸਿੱਖ ਤੇ ਸਿੱਖ ਸਿਆਸਤ, ਇਹ ਦੋ ਚੀਜ਼ਾਂ ਰਹਿਣੀਆਂ ਚਾਹੀਦੀਆਂ ਨੇ।
और असि इस वे सियासत वाले ने 10 तरीक नूं पै गई ने वोटा, 10 मार्च नूं रिजल्ट आ जाएगा, जो मर्जी करते रहन। पर सवाल यह है कि असि जिहड़े भाईचारे दे मदई हाँ, चितन लोग हाँ, सानू यह सोचना चाहिए है कि असि भाईचारे नूं सिख सुर नूं सिख दे तौर ते अगे किवें वधा सकते हैं। वैसे जिहड़ा पंजाब तों बाहरला सिख है, जिहड़ी कहिंदे बंगाल का सिख जिहड़ा है, कलकत्ते का सिख जिहड़ा है, वह जिहड़ा है बड़ा सूखवान सिख है, ते ओनू मुसाजी नहीं होनी चाहिए भी इतों डिक्टेशन दिओ ओनू पंजाब चों। एक अकाली दल अंबाले तक है, याद रहना चाहिए। इस करके इनू सारे हिंदुस्तान से जे विछा के देखांगे तो साढ़े नतीजे अपने आप गलत निकल जाएंगे। मैं तो इन्नी गल ही कहना चाहूँगा। बहुत मेहरबानी सरदार साहब, सरदार तरलोचन सिंह और सरदार बलकार सिंह, असी काफी लंबा लंघ आए हैं लेकिन गलबात बड़ी शानदार हुई। जिथे जिथे भी सिख वसदे आ उह चाहुंदे आ कि कुछ चंगा वापरे और असी भी इहदे हामी आ कि टकरा मुद्दिआं दे उत्ते तां बणदा है लेकिन टकरा दा रूप नहीं बदलना चाहीदा। इह टकरा खत्म हो के वन बाई वन मसले एड्रैस हो जाने चाहिए आ और पंजाब और सिखां दे मामलात सरकारां नूं तरजीही तौर ते लैणे चाहीदे आ। असी बॉर्डर स्टेट भी हाँ, हिकड़ा के लड़दे भी हाँ, लेकिन असी हमेशा फॉर ग्रांटिड भी ना लईए कि साडी ही सुनी जावे बाकियां दे मुकाबलतन। बहुत मेहरबानी, शुक्रिया जी, सत श्री अकाल। सत श्री अकाल।